ਇਹ ਵੀ ਸੱਚ ਹੈ ਕਿ ਦੋ ਜਵਾਨ ਕੁੜੀਆਂ ਉਹਨਾਂ ਦੇ ਸੱਜੇ ਖੱਬੇ ਔਰ ਨਿਊਡ ਉਹ ਸੌਂਦੀਆਂ ਸੀ। ਕਿਹਨਾਂ ਦੇ? ਮਹਾਤਮਾ ਗਾਂਧੀ ਦੇ। ਇਹ ਕਿਉਂ ਸਰ? ਇਹ ਉਹ ਕਹਿੰਦੇ ਜੀ ਇਹ ਸੈਲੀਬੇਸੀ ਮੈਂ ਆਪਣੇ ਤੇ ਐਕਸਪੈਰੀਮੈਂਟ ਕਰ ਰਹੇ ਹਾਂ। ਉਹ ਸੰਯਮ ਦੇਖੋ ਉਹਨਾਂ ਦਾ ਕਿੰਨਾ ਕਿ ਨਾਲ ਬਿਲਕੁਲ ਨਿਊਡ ਜਵਾਨ ਕੁੜੀਆਂ ਉਹਨਾਂ ਦੇ ਸੱਜੇ ਖੱਬੇ ਪਈਆਂ, ਲੇਕਿਨ ਫਿਰ ਵੀ ਉਹ ਇਨਕਲਾਈਨ ਨਹੀਂ ਹੋਏ। ਕਿੰਨੀਆਂ ਡਿਗਰੀਜ਼ ਕੀਤੀਆਂ ਸਰ ਤੁਸੀਂ ਟੋਟਲ? 11 ਡਿਗਰੀਜ਼। ਹਾਂਜੀ ਸਰ ਤੁਸੀਂ ਇੱਕ ਕਿਤਾਬ ਵੀ ਲਿਖ ਰਹੇ ਹੋ ਜ਼ਿੰਦਗੀ 'ਚ, ਮੈਂ ਸੁਣਿਆ, ਤੇ ਤੁਸੀਂ ਪਰ ਉਹ ਚਾਹੁੰਦੇ ਹੋ ਕਿ ਤੁਹਾਡੇ ਮਰਨ ਤੋਂ ਬਾਅਦ ਰਿਲੀਜ਼ ਹੋਵੇ। ਜੀ। ਕਿਉਂ ਸਰ? ਐਸਾ ਕਿਤਾਬ 'ਚ ਕੀ ਹੈ? ਇਹ ਮੈਨੂੰ ਪਤਾ ਹੈ ਕਿ ਜੇ ਉਹ ਬੁੱਕ ਰਿਲੀਜ਼ ਜਿਉਂਦੇ ਜੀ ਮੈਂ ਕਰ ਦੇਵਾਂ ਤੇ 10 ਪਾਸਿਓਂ ਗੋਲੀਆਂ ਆਉਣੀਆਂ, ਇੱਕ ਅੱਧੀ ਗੋਲੀ ਨਹੀਂ। ਕਿਉਂ ਸਰ? ਐਸਾ 10 ਪਾਸਿਓਂ। ਐਸਾ ਕੀ ਹੈ ਸਰ? ਕਿ ਜਿਹੜਾ ਬੰਦਾ ਕਾਮਯਾਬ ਹੋ ਗਿਆ ਉਹ ਆਪਣੀ ਕਾਮਯਾਬੀ ਦਾ ਰਾਜ਼ ਸ਼ੇਅਰ ਨਹੀਂ ਕਰੂਗਾ, ਕੁਛ ਨਾ ਕੁਛ ਮਤਲਬ ਉੱਲਾ ਰੱਖੂਗਾ। ਲੇਕਿਨ ਜਿਹੜਾ ਬੰਦਾ ਫੇਲਿਓਰ ਰਿਹਾ ਜ਼ਿੰਦਗੀ 'ਚ ਤੇ ਉਹ ਤੁਹਾਡੇ ਨਾਲ ਸਭ ਕੁਛ ਸਾਂਝਾ ਕਰੂਗਾ। ਤੁਸੀਂ ਆਪਣੇ ਆਪ ਨੂੰ ਕੀ ਮੰਨਦੇ ਹੋ ਸਰ? ਮੈਂ ਮਿਕਸਚਰ ਹਾਂ ਸਰ। ਗੁੱਡ ਆਫਟਰਨੂਨ ਸਰ। ਥੈਂਕ ਯੂ ਸਰ। ਹਾਊ ਆਰ ਯੂ ਮਿਸਟਰ ਡਾਕਟਰ ਵਿਜ? I am fine, sir. And any person whosoever whom you lend your company, he will ever be fine. ਬਾਤ ਹੈ ਸਰ। ਕਿਵੇਂ ਲੱਗ ਰਿਹਾ ਸਰ ਤੁਸੀਂ ਅੱਜ ਇੱਥੇ ਇਨਵਾਈਟਡ ਹੋ ਸਰ? I feel, that I am on top of the world. On top of the world. Why? Because, I have never experienced never got any invitation and never got such an opportunity. So this is my first. So naturally I am excited. ਮੈਂ ਤੁਹਾਨੂੰ ਜਦੋਂ ਪਹਿਲੀ ਵਾਰੀ ਮਿਲਿਆ ਸਰ ਆਪਣੇ ਬਰਥਡੇ ਤੇ ਜੀ, ਤੇ ਮੈਨੂੰ ਇੰਨੀਆਂ ਸਟਰੋਂਗ ਵਾਈਬਸ ਮਿਲੀਆਂ ਔਰ ਅੱਛਾ। ਆਈ ਟਰਸਟ ਮਾਈ ਵਾਈਬਸ ਅ ਲੋਟ। ਅੱਛਾ। ਤੇ ਮੈਨੂੰ ਇੰਨਾ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਆਲਦੋ ਇਟ ਵਾਸ ਜਸਟ ਅ ਮੂਮੈਂਟ ਆਫ 5-6 ਸੈਕਿੰਡਸ। ਹਾਂਜੀ, ਤੁਸੀਂ ਮੈਨੂੰ no ਆਸ਼ੀਰਵਾਦ doubt, ਦਿੱਤਾ। no doubt, ਇਟ ਵਾਸ no ਵੰਡਰਫੁਲ। doubt. It's all because of my prayers. ਮੈਂ ਪ੍ਰੇਅਰ ਬਹੁਤ ਕਰਦਾ ਕਿਉਂਕਿ ਪ੍ਰੇਅਰ ਕਰਨ ਦੇ ਇਲਾਵਾ ਮੇਰੇ ਕੋਲ ਕੁਝ ਹੋਰ ਬਚਿਆ ਵੀ ਨਹੀਂ। ਅੱਜ ਸਰ ਤੁਹਾਡੀ ਜ਼ਿੰਦਗੀ ਦਾ ਤਜਰਬਾ, ਯੂ ਆਰ 77। ਯੈਸ। ਐਂਡ ਮੇਰਾ ਇੱਕ ਸ਼ੋਅ ਹੈ ਸਰ, ਮੈਂ ਕੁਛ ਆਪਣੇ ਬਾਰੇ ਦੱਸਦਾ। ਹਾਂ ਸ਼ੋਰ। ਦਿਸ ਇਜ਼ ਦ ਸ਼ੋਅ AK ਟਾਕ ਸ਼ੋ। ਅੱਛਾ। ਸੋ ਬੇਸਿਕਲੀ ਇਹ ਮੈਂ ਸ਼ੋਅ ਸ਼ੁਰੂ ਕੀਤਾ ਸੀ ਲੋਕਾਂ ਦੇ ਤਜਰਬੇ ਲੈਣ ਨੂੰ। ਹਾਂਜੀ। ਔਰ ਜਿਹੜੀ ਸੀਟ 'ਤੇ ਤੁਸੀਂ ਬੈਠੇ ਹੋ, ਇੱਥੇ ਵੱਡੇ ਵੱਡੇ ਪੋਲੀਟੀਸ਼ੀਅਨਸ, ਦੇਸ਼ ਦੇ ਪੋਲੀਟੀਸ਼ੀਅਨ, ਸਾਡੀ ਸਟੇਟ ਦੇ ਪੋਲੀਟੀਸ਼ੀਅਨਸ, ਵੱਡੇ ਵੱਡੇ ਸੈਲੀਬ੍ਰਿਟੀ, ਡਾਕਟਰਸ, ਇੰਜੀਨੀਅਰਸ, ਬਿਜ਼ਨਸਮੈਨ, ਹਰ ਬੰਦਾ ਬੈਠਿਆ। ਤੇ ਇਸੇ ਕੁਰਸੀ ਤੇ ਇੱਕ ਰਿਕਸ਼ੇ ਵਾਲਾ ਵੀ ਬੈਠਿਆ ਜਿਹੜਾ ਰਿਕਸ਼ਾ ਚਲਾਉਂਦਾ ਜੀ। ਬਿਕੋਜ਼ ਮੇਰਾ ਮਕਸਦ ਹੈ ਜ਼ਿੰਦਗੀ ਦਾ ਕਿ ਅਸੀਂ ਹਰ ਇਨਸਾਨ ਤੋਂ ਸਿੱਖ ਸਕਦੇ ਹਾਂ। ਹਾਂਜੀ। ਬਟ ਦੁਨੀਆ ਦੀ ਇਹ ਧਾਰਨਾ ਬਣ ਚੁੱਕੀ ਹੈ ਕਿ ਸਿਰਫ ਇੱਕ ਕਾਮਯਾਬ ਵਿਅਕਤੀ, ਇੱਕ ਫੇਮਸ ਵਿਅਕਤੀ ਜਾਂ ਇੱਕ ਸੋ ਕਾਲਡ ਵੱਡੇ ਨਾਮ ਵਾਲੇ ਵਿਅਕਤੀ ਕੋਈ ਆਪਾਂ ਕੁਛ ਸਿੱਖ ਸਕਦੇ ਹਾਂ। ਬਟ ਨਹੀਂ, ਸਿੱਖਣ ਵਾਲੀ ਮੱਤ ਹੋਵੇ, ਅਸੀਂ ਕਿਸੇ ਕੋਲ ਵੀ ਸਿੱਖ ਸਕਦੇ ਹਾਂ। ਤੁਸੀਂ ਇਹ ਮੰਨੋਗੇ ਕਿ ਜਿਹੜਾ ਬੰਦਾ ਕਾਮਯਾਬ ਹੋ ਗਿਆ ਉਹ ਆਪਣੀ ਕਾਮਯਾਬੀ ਦਾ ਰਾਜ਼ ਸ਼ੇਅਰ ਨਹੀਂ ਕਰੂਗਾ, ਕੁਛ ਨਾ ਕੁਛ ਮਤਲਬ ਉੱਲਾ ਰੱਖੂਗਾ। ਠੀਕ ਹੈ ਜੀ। ਲੇਕਿਨ ਜਿਹੜਾ ਬੰਦਾ ਫੇਲਿਓਰ ਰਿਹਾ ਜ਼ਿੰਦਗੀ 'ਚ ਤੇ ਉਹ ਤੁਹਾਡੇ ਨਾਲ ਸਭ ਕੁਛ ਸਾਂਝਾ ਕਰੂਗਾ। ਤੁਸੀਂ ਆਪਣੇ ਆਪ ਨੂੰ ਕੀ ਮੰਨਦੇ ਹੋ ਸਰ? ਮੈਂ ਮਿਕਸਚਰ ਹਾਂ ਸਰ। ਕਿਤੇ ਮੈਂ ਬਹੁਤ ਕਾਮਯਾਬ ਰਿਹਾ ਪਰ ਕਿਤੇ ਨਾਕਾਮਯਾਬੀ ਦਾ ਵੀ ਸਾਹਮਣਾ ਕਰਨਾ ਪਿਆ। ਆਪਣੇ ਆਪ ਨੂੰ ਇੰਟਰੋਡਿਊਸ ਕਰ ਦਿਓ ਸਰ ਪਹਿਲਾਂ, ਸਾਡੀ ਆਡੀਅנס ਨੂੰ ਡਾਕਟਰ ਵਿਜ ਬਾਰੇ ਕੁਛ ਨਹੀਂ ਪਤਾ, ਕਿਉਂਕਿ ਤੁਹਾਡੀ ਪਹਿਲੀ ਇਹ ਪੋਡਕਾਸਟ ਹੈ। ਹੋ ਸਕਦਾ ਇਸ ਤੋਂ ਬਾਅਦ ਤੁਹਾਨੂੰ ਦੁਨੀਆ ਪਛਾਣਨ ਲੱਗ ਜਾਵੇ, ਜਾਣਨ ਲੱਗ ਜਾਵੇ। ਔਰ ਮੈਨੂੰ ਲੱਗਦਾ ਕਿ ਮੇਰੇ ਚੰਗੇ ਕਰਮ ਨੇ, ਮੈਨੂੰ ਇਹ ਮੌਕਾ ਮਿਲੂਗਾ ਤੁਹਾਨੂੰ ਐਕਸਪਲੋਰ ਕਰਨ ਦਾ। ਹਾਂਜੀ ਸਰ, ਜ਼ਰੂਰ। ਤੁਸੀਂ ਐਕਸਪਲੋਰ ਹੀ ਨਾ ਕਰੋ ਬਲਕਿ ਪ੍ਰੋਬ ਵੀ ਕਰ ਲਓ। ਪ੍ਰੋਬ ਤੁਹਾਨੂੰ ਪਤਾ ਨਾ ਮੈਡੀਕਲ 'ਚ ਪ੍ਰੋਬ ਕਰਦੇ ਆ, ਤਾਂ ਮੈਂ ਤਾਂ ਕਹਿੰਦਾ ਤੁਸੀਂ ਪ੍ਰੋਬ ਵੀ ਕਰ ਲਓ ਜੀ। ਕਿਉਂਕਿ ਤੁਹਾਨੂੰ ਅੰਦਰੋਂ ਬਾਹਰੋਂ ਮੈਂ ਇੱਕੋ ਜਿਹਾ ਹੀ ਨਜ਼ਰ ਆਊਂਗਾ ਜੀ। ਮੇਰਾ ਕੋਈ ਵਿਖਾਵਾ ਨਹੀਂ ਹੈ। ਵਾਟ ਆਈ ਐਮ ਆਈ ਕੈਨ ਫੀਲ ਦੈਟ। ਫਿਨਿਸ਼ਡ। ਠੀਕ ਹੈ, ਕੋਈ ਨਕਾਬ ਨਹੀਂ ਹੈ। ਤੋ ਜੋ ਹਾਂ ਸੋ ਹਾਂ। ਮੈਂ ਧਰਮਪਾਲ ਵਿਜ ਹਾਂ। ਮੇਰਾ ਜਨਮ ਜਿਹੜਾ ਹੈਗਾ ਉਹ ਬਰਮਾ 'ਚ ਹੋਇਆ 21/10/1947 'ਚ। ਠੀਕ ਹੈ। ਮੇਰੇ ਤੋਂ ਵੱਡੀਆਂ 2 ਭੈਣਾਂ ਸੀਗੀਆਂ, ਇੱਕ 5 ਸਾਲ ਵੱਡੀ, ਇੱਕ 10 ਸਾਲ ਵੱਡੀ, ਔਰ ਦੋਨੋਂ ਹੀ MA BEd। ਉਹ ਜ਼ਮਾਨੇ ਸੋਚੋ, ਉਸ ਜ਼ਮਾਨੇ 'ਚ ਕੁੜੀਆਂ ਨੂੰ ਇੰਨਾ ਪੜ੍ਹਾਇਆ ਨਹੀਂ ਸੀ ਜਾਂਦਾ, ਬਟ ਸਟਿਲ ਮੇਰੇ ਪੇਰੈਂਟਸ ਚਾਹੁੰਦੇ ਸੀ ਕਿ ਵੀ ਕੁੜੀਆਂ ਪੜ੍ਹਨ, ਵੈਰੀ ਬਰੋਡ ਮਾਈਂਡਡ। ਤੋ ਇੱਥੋਂ ਤੱਕ ਕਿ ਗਰਮੀ ਦੀਆਂ ਛੁੱਟੀਆਂ ਉਸ ਜ਼ਮਾਨੇ 'ਚ 3 ਮਹੀਨੇ ਦੀਆਂ ਹੁੰਦੀਆਂ ਸੀ।
ਉਸ ਜ਼ਮਾਨੇ 'ਚ। ਇੱਕ ਮੇਰਾ ਸੌਰੀ ਵਿੱਚ ਸਵਾਲ ਹੈ ਗਰਮੀ ਨੂੰ ਲੈ ਕੇ, ਗਰਮੀ ਉਦੋਂ ਜ਼ਿਆਦਾ ਹੁੰਦੀ ਸੀ ਕਿ ਘੱਟ ਹੁੰਦੀ ਸੀ? ਨਹੀਂ, ਘੱਟ ਹੁੰਦੀ ਸੀ ਸਰ। ਹੁਣ ਗਰਮੀ ਵੱਧ ਰਹੀ ਹੈ? ਹਾਂ, ਵੱਧ ਰਹੀ ਹੈ, ਨੋ ਡਾਊਟ। ਗਲੋਬਲ ਵਾਰਮਿੰਗ ਚੱਲ ਰਹੀ ਹੈ, ਔਰ ਇਸ ਗਲੋਬਲ ਵਾਰਮਿੰਗ 'ਚ ਜਿਹੜੇ ਕੰਟਰੀਬਿਊਸ਼ਨ ਹੈ ਉਹ ਇੱਕ ਤਾਂ ਜਿਹੜਾ ਰਸ਼ੀਆ ਨੇ ਯੂਕਰੇਨ 'ਤੇ ਅਟੈਕ ਕੀਤਾ ਹੋਇਆ, ਡੇਲੀ ਬੰਬਾਰਡਮੈਂਟ ਤਬਾਹ ਕਰਤਾ, ਯੂਕਰੇਨ ਹੀ ਤਬਾਹ ਕਰਤਾ। ਔਰ ਸੈਕੰਡਲੀ ਜੋ ਇਜ਼ਰਾਈਲ ਕਰੀ ਜਾ ਰਿਹਾ ਕਿ 30,000 ਤੋਂ ਬੰਦੇ ਵੱਧ ਹਮਾਸ ਦੇ ਬੁਚਰਡ, ਮਤਲਬ ਅੰਨ੍ਹੇਵਾਹ। ਠੀਕ ਹੈ ਜੀ। ਹੁਣ ਆਫਟਰ ਆਲ ਉਹ ਜਿੰਨੇ ਵੀ ਬਲਾਸਟ ਹੋ ਰਹੇ ਨੇ ਜਿਹੜੇ ਬਿਲਡਿੰਗਸ ਨੂੰ ਤਬਾਹ ਕਰ ਸਕਦੇ ਨੇ, ਤਾਂ ਸੋਚੋ ਕਿ ਇਨਸਾਨਾਂ ਦਾ ਕੀ ਬਣ ਰਿਹਾ, ਬੱਚਿਆਂ ਦਾ ਕੀ ਬਣ ਰਿਹਾ ਜੀ, ਬੱਚਿਆਂ ਦਾ ਕੀ ਕਸੂਰ ਹੈ। ਇਸ ਕਰਕੇ ਔਰ ਇੰਟਰਨੈਸ਼ਨਲ ਪ੍ਰੈਸ਼ਰ ਬਣ ਰਿਹਾ, ਲੇਕਿਨ ਨੇਤਨਯਾਹੂ ਮੰਨ ਕੇ ਹੀ ਨਹੀਂ ਰਾਜੀ। ਉਹ ਆਪਣੀ ਜਿੱਤ ਹੀ ਹੈ ਜੀ ਕਿ ਮੈਂ ਇਹਨਾਂ ਨੂੰ ਪੂਰੀ ਤਰ੍ਹਾਂ ਫਿਲਿਸਤੀਨ ਨੂੰ ਫਿਨਿਸ਼ ਹੀ ਕਰ ਦੇਵਾਂ। ਠੀਕ ਹੈ, ਹਾਲਾਂਕਿ ਅਮਰੀਕਾ ਵੀ ਸਮਝਾ ਚੁੱਕਿਆ, ਹੋਰ ਵੈਸਟਰਨ ਕੰਟਰੀਜ਼ ਵੀ ਸਮਝਾ ਚੁੱਕੇ, ਇੱਥੋਂ ਤੱਕ ਕਿ ਉਹਨੂੰ ਆਰਮਸ ਦੀ ਸਪਲਾਈ ਵੀ ਬੰਦ ਕੀਤੀ ਗਈ ਜੀ, ਲੇਕਿਨ ਸਟਿਲ ਉਹ 'ਤੇ ਕੋਈ ਅਸਰ ਨਹੀਂ ਹੋਇਆ, ਬਿਕੋਜ਼ ਇਜ਼ਰਾਈਲ ਇਟਸੈਲਫ ਇਜ਼ ਸੋ ਸਟਰੋਂਗ। ਆਪਣੇ ਆਪ 'ਚ ਹੀ ਉਹ ਬਹੁਤ ਸਟਰੋਂਗ ਕੰਟਰੀ ਹੈ, ਕਿਉਂਕਿ ਉਹਨੇ ਆਪਣੀ ਡਿਫੈਂਸ 'ਤੇ ਹੈ। ਮੈਨੂੰ ਮਕਲੋਡਗੰਜ, ਆਪਾਂ ਇੱਧਰ ਜਾਈਏ ਧਰਮਸ਼ਾਲਾ ਤੋਂ ਉੱਪਰ ਮਕਲੋਡਗੰਜ ਅਤੇ ਧਰਮਕੋਟ, ਇਹਨਾਂ ਥਾਵਾਂ ਦੇ ਵਿੱਚ ਇਜ਼ਰਾਈਲੀਜ਼ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ, ਮਿਕਸਅਪ ਹੋਣ ਦਾ ਉਹਨਾਂ ਦੇ ਨਾਲ। ਅਤੇ ਉੱਥੇ ਇਟਸ ਏ ਟਰਡੀਸ਼ਨ, ਇਟਸ ਏ ਰੂਲ ਕਿ ਹਰ ਨਾਗਰਿਕ ਜਿਹੜਾ ਉਹ 5 ਸਾਲ ਮਿਲਟਰੀ 'ਚ ਲਾਊਗਾ ਹੀ ਲਾਊਗਾ। ਪਹਿਲਾਂ 5 ਸਾਲ ਮਿਲਟਰੀ 'ਚ ਲਾਊਗਾ, ਫਿਰ ਉਹ ਸਿਵਲ 'ਚ ਆ ਕੇ ਆਪਣਾ ਜੋਬ ਕਰੂਗਾ। ਉਹ ਜਦ ਵੀ ਉਹਦੀ ਸਰਵਿਸਿਜ਼ ਰਿਕੁਆਇਰਡ ਨੇ, ਇਮੀਡੀਏਟਲੀ ਹੀ ਹੈਜ਼ ਟੂ ਰਿਪੋਰਟ, ਕਿਉਂਕਿ ਉਹਨਾਂ ਦੀ ਜਨਸੰਖਿਆ ਹੀ ਬਹੁਤ ਘੱਟ ਹੈ। ਜਨਸੰਖਿਆ ਘੱਟ ਹੋਣ ਕਰਕੇ ਜੀ ਸਮਝੇ, ਉਹਨਾਂ ਨੇ ਇਹ ਫਾਰਮੂਲਾ ਕੱਢਿਆ ਕਿ 5 ਸਾਲ ਦੀ ਪੂਰੀ ਟ੍ਰੇਨਿੰਗ ਦਿਓ ਇਹਨਾਂ ਨੂੰ, ਔਰ ਜਦ ਲੋੜ ਹੋਵੇ ਉਸੇ ਵੇਲੇ ਇਹਨਾਂ ਨੂੰ ਸੱਦ ਲਓ। ਸਰ ਤੁਸੀਂ ਕਿਉਂ ਕਿਹਾ ਤੁਹਾਡੀਆਂ 2 ਸਿਸਟਰ ਸੀਗੀਆਂ? ਹਾਂ ਸੀਗੀਆਂ, ਇੱਕ ਤਾਂ ਐਕਸਪਾਇਰ ਹੋ ਗਈ, ਪਤਾ ਲੱਗ ਗਿਆ। ਇੱਕ ਦਾ ਅਜੇ ਤੱਕ ਵੀ ਕਨਫਰਮ ਨਹੀਂ ਹੋ ਸਕਿਆ ਕਿ ਕਿਆ ਉਹ ਜਿਉਂਦੀ ਹੈ ਜਾਂ ਉਹ ਵੀ ਐਕਸਪਾਇਰ ਹੋ ਚੁੱਕੀ। ਠੀਕ ਹੈ, ਰੀਜ਼ਨ ਕਿ ਜਦ ਤੱਕ ਮਦਰ ਜਿਉਂਦੇ ਸੀ ਤਦ ਤੱਕ ਵੀ ਵਰ ਇਨ ਟੱਚ। ਪੇਰੈਂਟਸ ਕੀ ਕਰਦੇ ਸੀ ਸਰ ਤੁਹਾਡੇ? ਮੇਰੇ ਫਾਦਰ ਸਾਹਿਬ ਸਿਵਲ ਸਰਜਨ ਰਿਟਾਇਰ ਹੋਏ, ਔਰ ਉਹ ਵੀ ਬਰਮਾ ਤੋਂ। ਲਾਸਟ ਸਟੇਸ਼ਨ ਉਹਨਾਂ ਦਾ ਸੀ ਟਾਡਾਊ ਤੋਂ ਟਾਡਾਊ ਤੋਂ ਉਹ ਐਜ਼ ਸਿਵਲ ਸਰਜਨ ਰਿਟਾਇਰ ਹੋਏ। ਸਰ ਤੁਹਾਡੀ ਲਾਈਫ ਬਾਰੇ ਮੈਂ ਜਿੰਨਾ ਕੁ ਜਾਣਦਾ ਨਾ, ਮੈਨੂੰ ਥੋੜ੍ਹਾ ਦੁੱਖ ਜਿਹਾ ਲੱਗਿਆ ਕਿ ਆਪਾਂ ਸਾਰਾ ਕੁਝ ਫਰੋਲ ਸਕਦੇ ਹਾਂ। ਹਾਂ, ਬੜੀ ਸ਼ੌਕ ਨਾਲ ਸਰ। ਦੁੱਖ ਤਾਂ ਜਿਹੜਾ ਹੈ ਉਹ ਜਿੰਨਾ ਫਰੋਲ ਲਈਏ ਉਨਾ ਘਟਦਾ ਹੈ। ਦੱਸੋ ਸਰ ਕੁਝ ਆਪਣੇ ਬਾਰੇ, ਫਿਰ ਅੱਜ ਕੱਲ੍ਹ ਕੀ ਚੱਲ ਰਿਹਾ ਜ਼ਿੰਦਗੀ 'ਚ ਤੁਹਾਡੀ? ਮੈਂ ਇਹੀ ਸਰ ਕਿ 3.5 ਕਰੋੜ ਦੀ ਕੋਠੀ ਮੇਰੇ ਮਦਰ ਦੇ ਨਾਂ 'ਤੇ ਖਰੀਦੀ ਗਈ ਸੀ, ਬਿੰਦਰਾਬਨ ਰੋਡ 'ਤੇ, ਲੁਧਿਆਣੇ। ਹਾਂਜੀ, ਜਿਹੜਾ ਸ਼ਿਵ ਮੰਦਰ ਦੇ। ਜੀ ਕਿੰਨੇ ਖਰੀਦੀ ਸਰ? ਮੇਰੇ ਫਾਦਰ ਸਾਹਿਬ ਨੇ ਮਦਰ ਦੇ ਨਾਂ 'ਤੇ ਖਰੀਦੀ। ਇਹ ਕਦੋਂ ਦੀ ਗੱਲ ਹੈ? ਇਹ 64। ਉਦੋਂ ਇੰਨੇ ਪੈਸੇ ਹੁੰਦੇ ਸੀ ਸਰ ਸਿਵਲ ਸਰਵੈਂਟ ਦੀ? ਉਨੀ ਸੈਲਰੀ ਹੁੰਦੀ ਸੀ? ਹਾਂਜੀ। ਤੋ ਉਸ ਵੇਲੇ ਲੱਗੇ ਹੀ ਕਿੰਨੇ ਸੀਗੇ? 65,000 ਰੁਪਇਆ। 65,000 ਰੁਪਏ ਦੀ ਕੋਠੀ ਜਿਹੜੀ ਅੱਜ 3.5 ਕਰੋੜ ਦੀ? ਹਾਂਜੀ, ਓਕੇ। 65,000 ਹੀ ਲੱਗੇ ਟੋਟਲ। ਓਕੇ, ਠੀਕ ਹੈ, 65,000 'ਚੋਂ ਕੋਠੀ ਖੜੀ ਹੋ ਗਈ। ਕਦੋਂ ਦੀ ਗੱਲ ਹੈ ਸਰ? 1964। ਓਕੇ, ਠੀਕ ਹੈ। ਔਰ ਮਦਰ ਮੇਰੇ ਨਾਂ 'ਤੇ ਵਿਲ ਕਰ ਗਏ, ਰਜਿਸਟਰਡ ਵਿਲ। ਠੀਕ, ਔਰ ਉਹਦੇ ਮੁਤਾਬਿਕ ਉਹ ਕੋਠੀ ਮੇਰੇ ਨਾਂ ਚੜ੍ਹ ਵੀ ਗਈ। ਮਦਰ ਦੀ ਡੈਥ ਦੇ ਬਾਅਦ ਬਿਨਾਂ ਕਿਸੇ ਖਰਚੇ ਦੇ ਉਹ ਚੜ੍ਹ ਗਈ ਮੇਰੇ ਨਾਂ ਜੀ। ਲੇਕਿਨ ਇਹ ਗੱਲ ਟੋਲਰੇਟ ਨਹੀਂ ਹੋਈ, ਨਾ ਮੇਰੀ ਵਾਈਫ ਨੂੰ, ਨਾ ਮੇਰੇ ਬੱਚਿਆਂ ਨੂੰ, ਕਿ ਬਾਪੂ ਅਮੀਰ ਹੋ ਗਿਆ, ਇਸ ਕਰਕੇ ਦੇ ਕੁਡ ਨਾਟ ਟੋਲਰੇਟ ਇਟ। ਜੈਲਸੀ ਆ ਗਈ, ਔਰ ਜੈਲਸੀ ਦਾ ਨਤੀਜਾ ਉਹਨਾਂ ਨੇ ਕੰਸਪੀਰੇਸੀ ਖੇਡੀ। ਇਹੋ ਜਿਹਾ ਮੇਰੇ ਨਾਲ ਦਾ ਪੇਚ ਖੇਡਿਆ ਉਹਨਾਂ ਨੇ ਕਿ ਮੇਰੇ ਮਗਰ ਹੀ ਪਿਆ ਰਿਹਾ ਮੁੰਡਾ। 2 ਤਾਂ PR ਲੈ ਕੇ ਬਾਹਰ ਨੇ।
ਕਿੰਨੇ ਬੱਚੇ ਤੁਹਾਡੇ ਟੋਟਲ? 3 ਮੁੰਡੇ। ਉਹ ਵੀ ਇਹ ਪੋਡਕਾਸਟ ਦੇਖਣਗੇ, ਕੋਈ ਦਿੱਕਤ ਤਾਂ ਨਹੀਂ? ਨਾ ਕੋਈ ਮੈਨੂੰ ਉਹ ਮੈਨੂੰ ਕਹਿ ਸਕਦੇ ਨੇ ਤੂੰ ਸਾਡਾ ਪੁਆਇੰਟ ਆਫ ਵਿਊ ਨਹੀਂ ਸੁਣਿਆ, ਨਹੀਂ ਬਾਪੂ ਜੀ ਦੀ ਗੱਲ ਸੁਣ ਲਈ। ਨਹੀਂ ਦੇਖੋ, ਇਹ ਤਾਂ ਜਿਹਨੂੰ ਚਾਂਸ ਮਿਲ ਗਿਆ ਜੀ ਉਹਦੇ ਆਪਾਂ ਇੱਕ ਤਰਫਾ ਹੀ ਸੁਣ ਸਕਦੇ ਹਾਂ। ਹਾਂ, ਉਹੀ ਕਹਿ ਰਹੇ ਹਾਂ ਕਿ ਜੇ ਤੁਸੀਂ ਉਹਨਾਂ ਨੂੰ ਵੀ ਸੱਦ ਲਓਗੇ ਤਾਂ ਤੁਸੀਂ ਆਪ ਉਲਝ ਜਾਓਗੇ ਜੀ। ਠੀਕ ਹੈ, ਔਰ ਇਸ ਕੰਮ 'ਚੋਂ ਮਾਹਰ ਨੇ, ਉਲਝਾਉਣ 'ਚ ਮਾਹਰ ਨੇ, ਸਮਝੇ। ਫਿਲਹਾਲ ਅੱਜ ਕੱਲ੍ਹ ਸਰ ਕਿਹਦੇ ਨਾਲ ਰਹਿ ਰਹੇ ਹੋ ਫਿਰ ਤੁਸੀਂ? ਮੈਂ ਸਰ ਇਕੱਲਾ ਹੀ ਰਹਿਣਾ। ਰੈਂਟ ਤੇ? ਨਹੀਂ ਜੀ, ਪਹਿਲਾਂ ਰੈਂਟ 'ਤੇ ਸੀਗਾ 11,000 ਰੁਪਇਆ ਮਹੀਨੇ ਦਾ ਰੈਂਟ? ਹਾਂਜੀ, ਮਹੀਨੇ ਦਾ ਰੈਂਟ। ਉਹ ਕਿੱਥੋਂ ਆਉਂਦਾ ਸੀ ਸਰ ਫਿਰ? ਉਹ ਮੈਂ ਬਰਮਾ ਦੇ ਜਿਹੜੇ ਬਹੁਤ ਕੀਮਤੀ ਉੱਥੋਂ ਦੇ ਨਗ, ਤੁਸੀਂ ਸੁਣਿਆ ਹੋਊਗਾ ਕਿ ਬਰਮਾ ਦੀ ਧਰਤੀ 'ਚ ਉੱਥੇ ਹੀਰੇ ਜਵਾਹਰਾਤ, ਨੀਲਮ, ਪੰਨੇ, ਸਮਝੇ, ਔਰ ਰੂਬੀ, ਇਹ ਉੱਥੋਂ ਦੀ ਧਰਤੀ 'ਚ ਪਾਇਆ ਜਾਂਦਾ ਹੈ। ਔਰ ਉਹ ਇੱਕ ਸ਼ਵੇਗੋ ਜਗ੍ਹਾ ਜਿੱਥੇ ਇੱਕ ਗੱਜ ਜਗ੍ਹਾ ਉੱਥੇ ਵਿਕਦੀ ਹੈ, ਮਤਲਬ ਬੋਲੀ ਪੈਂਦੀ ਹੈ ਇੱਕ ਗੱਜ ਜਗ੍ਹਾ ਦੀ। ਠੀਕ ਹੈ, ਕਿਉਂਕਿ ਉਹਦੇ ਵਿੱਚੋਂ ਸੋਨਾ ਨਿਕਲਦਾ, ਹੀਰੇ ਨਿਕਲਦੇ। ਹਾਂ, ਉਹੀ। ਤੋ ਉੱਥੇ ਹੀ ਉਹਨਾਂ ਦੇ ਕਾਰੀਗਰ ਲੱਗੇ ਹੁੰਦੇ ਨੇ ਜਿਹੜੇ ਹੌਲੀ ਹੌਲੀ ਉਹਨੂੰ ਟੁਕ ਕਰਕੇ ਖੋਦਣਗੇ, ਸਮਝੇ, ਲੀਜ਼ 'ਤੇ ਜੀ। ਅਤੇ ਉਹਦੇ ਬਾਅਦ ਉਹ ਬੜੇ ਆਰਾਮ ਨਾਲ, ਕਈ ਤਾਂ ਉਹ ਜ਼ਮਾਨੇ ਦੀ ਗੱਲ ਦੱਸ ਰਹੇ ਹਾਂ, ਜਦੋਂ 58 ਦੀ ਗੱਲ ਦੱਸ ਰਹੇ ਹਾਂ ਕਿ 58 ਦੇ ਵਿੱਚ 5 ਲੱਖ ਰੁਪਏ ਇੱਕ ਗਜ ਦੀ ਕੀਮਤ, ਕਿਉਂਕਿ ਉਹ ਜਗ੍ਹਾ ਦੀ ਕੀਮਤ ਨਹੀਂ ਸੀ, ਉਹ ਹੀਰੇ ਜਵਾਹਰਾਤਾਂ ਦੀ ਕੀਮਤ ਸੀ। ਬਹੁਤ ਜ਼ਿਆਦਾ। ਹਾਂ, ਔਰ ਇੰਨਾ ਦੇ ਕੇ ਜਗ੍ਹਾ ਲੱਤੀ ਜਾਂਦੀ ਸੀ ਔਰ ਕਿਸਮਤ ਅਜਮਾਈ ਜਾਂਦੀ ਸੀ। ਇਹ ਕਿਸਮਤ ਦਾ ਹੀ ਖੇਡ ਹੈ। ਔਰ ਉਹਦੇ ਵਿੱਚ ਜਿਹੜੇ ਕਈ ਤਾਂ ਬਣ ਗਏ, ਸਮਝੇ, ਕਈ ਲੁੱਟੇ ਗਏ। ਜਿਨ੍ਹਾਂ ਦਾ ਤਾਂ ਕੁਛ ਨਿਕਲਿਆ ਆਇਆ ਵਧੀਆ, ਉਹ ਤਾਂ ਬਣ ਗਏ। ਠੀਕ ਹੈ। ਤੁਸੀਂ ਸਰ ਕਿੰਨਾ ਚੋਂ? ਨਹੀਂ ਜੀ, ਅਸੀਂ, ਮੇਰੇ ਫਾਦਰ ਸਾਹਿਬ ਨੇ ਕਦੀ ਪੈਸੇ ਨਹੀਂ ਲਾਏ। ਓਕੇ। ਕਦੀ ਨਹੀਂ ਲਾਏ। ਆਈ ਵਾਸ ਕਨੈਕਟਿੰਗ ਕਿ ਸ਼ਾਇਦ ਤੁਸੀਂ ਨਾ ਮੇਰੇ ਫਾਦਰ ਕਲਾਇੰਟ ਜ਼ਰੂਰ ਸੀਗੇ, ਕਸਟਮਰ ਸੀਗੇ ਹੀਰੇ ਜਵਾਹਰਾਤ ਦੇ। ਔਰ ਜਦ ਵੀ ਕੋਈ ਹੀਰੇ ਜਵਾਹਰਾਤ ਦਾ ਵਪਾਰੀ ਆਉਂਦਾ ਸੀਗਾ ਤਾਂ ਉਹਨੂੰ ਪਹਿਲਾਂ ਖਬਰ ਹੁੰਦੀ ਸੀ ਕਿ ਡਾਕਟਰ ਵਿਜ ਨੂੰ ਜ਼ਰੂਰ ਮਿਲ ਕੇ ਆਈਓ। ਠੀਕ ਹੈ। ਡਾਕਟਰੇਟ ਕਾਹਦੀ ਕੀਤੀ ਸਰ ਤੁਸੀਂ, ਡਾਕਟਰ ਵਿਜ? ਹਾਂ, ਮੇਰੀ ਸਰ ਪਹਿਲਾਂ ਤਾਂ ਮੈਂ ਬਹੁਤ ਪਾਪੜ ਵੇਲੇ। ਓਕੇ, ਦੱਸੋ ਸਰ ਸਾਰੇ ਪਾਪੜਾਂ ਬਾਰੇ। ਹਾਂ, ਨਹੀਂ ਕਲੀਅਰ ਦੱਸਵਾਂ ਕਿ ਮੈਂ MBBS ਨਹੀਂ ਹਾਂ ਜੀ। ਠੀਕ ਹੈ, ਕਿਉਂਕਿ MBBS ਨਹੀਂ ਹਾਂ, ਇਸ ਕਰਕੇ ਮੈਨੂੰ ਵਾਇਆ ਬਠਿੰਡਾ ਬਹੁਤ ਲੰਬਾ ਚੌੜਾ ਰਾਹ ਤੈਅ ਕਰਨਾ ਪਿਆ ਜੀ। ਇਹਦੇ ਵਿੱਚ DMLT, ਡਿਪਲੋਮਾ ਇਨ ਮੈਡੀਕਲ ਲੈਬ ਟੈਕਨੋਲੋਜੀ, ਉਹਦੀ ਜਾਣਕਾਰੀ। ਅੱਛਾ, DMRT, ਡਿਪਲੋਮਾ ਇਨ ਰੇਡੀਓਲੋਜੀਕਲ ਟੈਕਨੋਲੋਜੀ। ਫਿਰ ਉਹਦੇ ਬਾਅਦ MSR, DSR, ਸਮਝੇ, ਇਹ ਫੋਰਨ ਦੇ, ਇੰਗਲੈਂਡ ਦੇ ਪੋਸਟ ਗ੍ਰੈਜੂਏਸ਼ਨਸ ਉਹ ਕੀਤੀਆਂ ਗਈਆਂ। ਠੀਕ ਹੈ। ਅੱਛਾ, ਉਹਦੇ ਬਾਅਦ ਜਿਵੇਂ ਜਿਵੇਂ ਮੈਨੂੰ ਚਾਂਸ ਮਿਲਦਾ ਗਿਆ ਮੈਂ ਐਡੀਸ਼ਨ ਕਰੀ ਗਿਆ, ਰੁਕਿਆ ਨਹੀਂ। ਕਿੰਨੀਆਂ ਡਿਗਰੀਜ਼ ਕੀਤੀਆਂ ਸਰ ਤੁਸੀਂ ਟੋਟਲ? 11 ਡਿਗਰੀਜ਼। ਹਾਂਜੀ। ਤੋ 11 ਪਈਆਂ ਸਰ ਤੁਹਾਡੇ ਕੋਲ ਸਾਰੀਆਂ? ਨਹੀਂ ਸਰ, ਉਹ ਅਨਫੋਰਚੂਨੇਟਲੀ ਮੇਰੀ ਬੀਵੀ ਔਰ ਬੱਚਿਆਂ ਨੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਇਹ ਇੰਨਾ ਐਸਟੈਬਲਿਸ਼ ਹੋ ਜਾਊਗਾ, ਇਸ ਕਰਕੇ ਜਿਹੜਾ ਆਪਾਂ ਬੈੱਡ ਦੇ ਨੀਚੇ ਐਨ ਪੱਧਰੇ ਰੱਖੇ ਹੋਏ ਉਹ ਮੁੱਕਰ ਹੀ ਗਏ। ਸਮਝਿਆ, ਉਹਨਾਂ ਨੇ ਸੋਚਿਆ ਕਿ ਵੀ ਇਹਦੇ ਡਿਗਰੀ ਡਿਪਲੋਮੇ ਹੀ ਗਾਇਬ ਕਰ ਦਿਓ। ਇੰਨੀ ਨਫ਼ਰਤ ਕਿਉਂ ਸਰ ਤੁਹਾਡੇ ਨਾਲ? ਤੁਸੀਂ ਫਾਦਰ ਹੋ ਸਰ, ਹਸਬੈਂਡ ਉਹਨਾਂ ਦੇ। ਨਹੀਂ, ਉਹ ਇੱਦਾਂ ਹੋਇਆ ਜਨਾਬ ਕਿ ਸੁਣਦਾ ਹੁੰਦਾ ਸੀ ਮੈਂ ਬਚਪਨ ਤੋਂ ਕਿ ਗਰੀਬ ਘਰ ਦੀ ਬੀਵੀ ਲੈ ਕੇ ਆਉਣੀ ਚਾਹੀਦੀ ਹੈ, ਐਸਾ ਮੈਂ ਸੁਣਦਾ ਸੀ, ਮੈਨੂੰ ਕਿਹੜਾ ਕੋਈ ਐਕਸਪੀਰੀਅੰਸ ਸੀਗਾ। ਤੋ ਤੁਸੀਂ ਭਗਤ ਹੰਸਰਾਜ ਜੀ ਨੂੰ ਜਾਣਦੇ ਹੋਵੋਗੇ, ਪਿਤਾ ਜੀ ਭਗਤ ਹੰਸਰਾਜ ਜੀ ਰਾਮ ਸ਼ਰਨਮ ਦੇ। ਜੀ। ਹਾਂ, ਤੋ ਉਹਨਾਂ ਦੀ ਬਹੂ ਰੇਖਾ ਦੀ ਛੋਟੀ ਭੈਣ ਨਾਲ ਪਿਤਾ ਜੀ ਮੇਰਾ ਰਿਸ਼ਤਾ ਕਰਾਉਣਾ ਚਾਹੁੰਦੇ ਸੀ, ਸੋਚੋ। ਔਰ ਜਦ ਕਿ ਕੱਕੜ ਸਾਹਿਬ ਉਹ ਰਿਟਾਇਰਡ ਸੈਸ਼ਨ ਜੱਜ ਸੀ।
ਜੀ ਇੱਕ ਰਿਟਾਇਰਡ ਸੈਸ਼ਨ ਜੱਜ ਦੀ ਕੁੜੀ ਨਾਲ ਉਹ ਰਿਸ਼ਤਾ ਕਰਾਉਣਾ ਚਾਹੁੰਦੇ ਸੀ, ਠੀਕ ਹੈ। ਲੇਕਿਨ ਮੈਂ ਸੋਚਿਆ ਮੈਂ ਵਿਕ ਜਾਊਂਗਾ, ਮੇਰੇ ਤੇ ਹਮੇਸ਼ਾ ਹੀ ਮਤਲਬ ਆਲ ਬੀ ਅੰਡਰ ਥੰਬ, ਪ੍ਰੈਸ਼ਰ ਜਾ ਰਹੇਗਾ। ਹਾਂ ਪ੍ਰੈਸ਼ਰ ਹੋਊਗਾ ਹਮੇਸ਼ਾ, ਤੋ ਇਸ ਕਰਕੇ ਮੈਂ ਉਹਨੂੰ ਅਵੋਇਡ ਕੀਤਾ, ਠੀਕ ਹੈ। ਫਿਰ ਇੱਕ ਚਾਂਸ ਇਹੋ ਜਿਹਾ ਮਿਲਿਆ ਕਿ ਕਰਨਲ ਰਬੈਲੋ, ਕਰਨਲ ਆਰਮੀ ਮੈਡੀਕਲ ਕੋਰ ਦੇ ਔਰ ਆਰਮਡ ਫੋਰਸਿਸ ਮੈਡੀਕਲ ਕਾਲਜ ਪੂਨਾ ਦੇ ਪ੍ਰੋਫੈਸਰ ਐਂਡ ਹੈੱਡ, ਠੀਕ ਹੈ, ਉਹ ਇੱਥੇ CMC ਹੈੱਡ ਆਫ ਦੀ ਡਿਪਾਰਟਮੈਂਟ ਜੁਆਇਨ ਕੀਤਾ ਉਹਨਾਂ ਨੇ। ਅੱਛਾ, ਉਹਨਾਂ ਦੀ ਇੱਕੋ ਹੀ ਲੜਕੀ ਸੀ ਜਿਹੜੀ ਕਿ ਵਾਈਲੀ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ, ਠੀਕ। ਜਦ ਮੈਂ ਪੜ੍ਹ ਕੇ ਨਿਕਲਿਆ ਮੇਰੇ 85% ਮਾਰਕਸ ਸੀਗੇ। ਉਸ ਵੇਲੇ ਕੋਈ ਸਾਡੇ ਕੋਲ ਨਾ ਮੋਬਾਈਲ ਸੀ ਨਾ ਕੁਛ, ਕਿਸੇ ਦਾ ਕੰਪਿਊਟਰ ਵੀ ਹੈ ਨਹੀਂ ਸੀ, ਤੋ ਸਿਰਫ ਆਪਣੀ ਮੈਮਰੀ ਔਰ ਆਪਣੀ ਮਿਹਨਤ ਦੇ ਸਿਰ 'ਤੇ 85% ਮਾਰਕਸ ਲੱਤੇ, ਔਰ ਜਿਹੜਾ ਸੈਕਿੰਡ ਆਇਆ ਉਹਦੇ 65% ਮਾਰਕਸ, ਤੋ 20% ਦੀ ਲੀਡ ਸੀ ਮੇਰੀ, ਠੀਕ ਹੈ। ਤੁਸੀਂ ਟੌਪ ਕੀਤਾ? ਹਾਂ ਟੌਪ ਕੀਤਾ। ਅੱਛਾ, ਟੌਪ ਕਰਨ ਦੇ ਬਾਵਜੂਦ CMC ਦੇ ਵਿੱਚ ਰਿਲੀਜੀਅਸ ਡਿਸਕ੍ਰਿਮੀਨੇਸ਼ਨ ਬਹੁਤ ਜ਼ਿਆਦਾ ਹੁੰਦੀ ਸੀ। ਪਹਿਲਾਂ ਹੀ ਇਹ ਪੁੱਛਿਆ ਜਾਂਦਾ ਸੀ ਕ੍ਰਿਸਚਨ ਨੋਨ ਕ੍ਰਿਸਚਨ, ਪਹਿਲਾ ਕ੍ਰਾਈਟੀਰੀਆ ਉਹਨਾਂ ਦਾ ਹੁੰਦਾ ਸੀ ਕ੍ਰਿਸਚਨ ਜਾਂ ਨੋਨ ਕ੍ਰਿਸਚਨ। ਸਮਝੇ, ਜੇ ਤਾਂ ਕ੍ਰਿਸਚਨ ਹੈ ਤਾਂ ਉਹਨਾਂ ਨੂੰ ਪੂਰੀ ਤਰਜੀਹ ਹੈ, ਪ੍ਰੈਫਰੈਂਸ ਹੈ, ਔਰ ਜੇ ਬੰਦਾ ਨੋਨ ਕ੍ਰਿਸਚਨ ਹੈ ਤਾਂ ਫਿਰ ਉਹਨਾਂ ਨੇ ਹਰ ਪੋਸੀਬਲ ਵੇ ਦੇ ਵਿੱਚ ਉਹਨੂੰ ਹਰਾਸ ਕਰਨਾ ਤਾਂ ਕਿ ਉਹ ਸਿਲੈਕਟ ਹੀ ਨਾ ਹੋ ਸਕੇ। ਇਹ ਵਧੀਆ ਗੱਲ ਸੀ ਕਿ ਸਰ ਮਾੜੀ ਗੱਲ ਸੀ? ਸਰ ਮੈਂ ਤਾਂ ਇਹੀ ਕਹੂੰਗਾ ਕਿ ਵੀ ਬਹੁਤ ਹੀ ਮਾੜੀ ਸੀਗੀ, ਕਿਉਂਕਿ ਇਹ ਸਵਾਲ ਰਿਲੀਜਨ ਦਾ ਨਹੀਂ ਹੈ, ਸਵਾਲ ਕੈਲੀਬਰ ਦਾ ਹੈ। ਇਹ ਤਾਂ ਅੱਜ ਵੀ ਹੁੰਦਾ ਸਰ ਕਿਤੇ ਨਾ ਕਿਤੇ। ਨਹੀਂ ਹੋਣਾ ਨਹੀਂ ਚਾਹੀਦਾ ਹੈ। ਹੁੰਦਾ। ਤੁਸੀਂ ਕਿਸੇ ਵੀ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ, ਜਿੰਨੇ ਵੀ ਸਿੱਖ ਸਕੂਲ ਨੇ, ਉਹਨਾਂ 'ਚ ਜਾਓ, ਤੁਹਾਨੂੰ ਕਦੀ ਹਿੰਦੂ ਜਾਂ ਕ੍ਰਿਸਚਨ ਟੀਚਰ ਨਹੀਂ ਮਿਲੂਗਾ, ਤੁਹਾਨੂੰ ਉੱਥੇ ਸਾਰੇ ਸਰਦਾਰ ਔਰ ਸਰਦਾਰਨੀਆਂ ਹੀ ਮਿਲਣਗੇ। ਇਹ ਹੈਗਾ ਸੋਸਾਇਟੀ ਹੈ, ਹਰ ਬੰਦਾ ਕਹਿੰਦਾ ਆਪਣੇ ਬੰਦੇ ਨੂੰ ਅੱਗੇ ਕਰੋ, ਬਿਲਕੁਲ ਆਪਣੇ ਨੂੰ ਪ੍ਰਮੋਟ ਕਰੋ। ਔਰ ਰਿਲੀਜਨ ਦੇ ਪੋਲਿਟਿਕਸ 'ਚ ਵੀ ਹੁੰਦਾ ਸਰ ਇੱਦਾਂ? ਹਾਂ, ਪੋਲਿਟਿਕਸ ਵੀ ਹੋ ਰਹੀ ਹੈ। ਸਰ ਤੁਸੀਂ ਇੱਕ ਕਿਤਾਬ ਵੀ ਲਿਖ ਰਹੇ ਹੋ ਜ਼ਿੰਦਗੀ 'ਚ, ਮੈਂ ਸੁਣਿਆ, ਤੇ ਤੁਸੀਂ ਪਰ ਉਹ ਚਾਹੁੰਦੇ ਹੋ ਕਿ ਤੁਹਾਡੇ ਮਰਨ ਤੋਂ ਬਾਅਦ ਰਿਲੀਜ਼ ਹੋਵੇ। ਜੀ ਕਿਉਂ ਸਰ, ਐਸਾ ਕਿਤਾਬ 'ਚ ਕੀ ਹੈ? ਉਹ ਐਕਸਪਲੋਸਿਵ ਨੇ ਜੀ, ਐਕਸਪਲੋਸਿਵ। ਤੁਹਾਡੀ ਲਾਈਫ ਦੇ ਐਕਸਪੀਰੀਅੰਸਿਸ 'ਚੋਂ ਆ ਭਾਜੀ? ਹਾਂਜੀ। ਕੀ ਐਸਾ ਤਜਰਬਾ ਤੁਹਾਡੇ ਜੋ ਅਸੀਂ ਅਨਰਿਲੀਜ਼ਡ ਪਹਿਲਾਂ ਇਸ ਪੋਡਕਾਸਟ 'ਤੇ ਸੁਣ ਸਕਦੇ ਹਾਂ? ਨਹੀਂ, ਇਹ ਮੈਨੂੰ ਪਤਾ ਹੈ ਕਿ ਜੇ ਉਹ ਬੁੱਕ ਰਿਲੀਜ਼ ਜਿਉਂਦੇ ਜੀ ਮੈਂ ਕਰ ਦੇਵਾਂ ਅਤੇ 10 ਪਾਸਿਓਂ ਗੋਲੀਆਂ ਆਉਣਗੀਆਂ, ਇੱਕ ਅੱਧੀ ਗੋਲੀ ਨਹੀਂ। ਕਿਉਂ ਸਰ ਐਸਾ? 10 ਪਾਸਿਓਂ। ਐਸਾ ਕੀ ਹੈ ਸਰ? ਕਿਉਂਕਿ ਉਹਦੇ 'ਚ ਹਕੀਕਤ ਬਿਆਨ ਕੀਤੀ ਗਈ ਹੈ, ਹਕੀਕਤ ਡਾਕਟਰਾਂ ਬਾਰੇ ਵੀ, ਸਾਡੇ ਪੋਲੀਟੀਕਲ ਲੀਡਰਸ ਬਾਰੇ ਵੀ, ਔਰ ਸਾਡੇ ਰਿਲੀਜੀਅਸ ਲੀਡਰਸ ਬਾਰੇ ਵੀ। ਪੋਲੀਟੀਕਲੀ ਅਤੇ ਡਾਕਟਰਸ ਬਾਰੇ ਤਾਂ ਆਪਾਂ ਗੱਲਬਾਤ ਕਰ ਸਕਦੇ ਹਾਂ, ਰਿਲੀਜੀਅਸ ਮੈਟਰ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ। ਹਾਂ। ਪੋਲੀਟੀਕਲ ਇਸ਼ੂਜ਼ ਐਸੇ ਕੀ ਨੇ ਤੁਹਾਡੀ ਤਜਰਬਾ? ਪੋਲੀਟੀਕਲ ਇਸ਼ੂਜ਼ ਇਹ ਹੈ ਸਰ ਕਿ ਹਰ ਵਾਰੀ 5 ਸਾਲ ਦੇ ਬਾਅਦ ਇਲੈਕਸ਼ਨ ਆਉਂਦੇ ਨੇ, ਔਰ ਆਪਾਂ ਵੇਖਦੇ ਆ ਰਹੇ ਹਾਂ, ਬਚਪਨ ਤੋਂ ਮੈਂ ਵੀ ਦੇਖਦਾ ਆ ਰਿਹਾ ਕਿ ਫਾਲਸ ਪ੍ਰੋਮਿਸਿਸ, ਝੂਠੇ ਵਾਅਦੇ ਕੀਤੇ ਜਾਂਦੇ ਨੇ, ਔਰ ਝੂਠੇ ਵਾਅਦਿਆਂ ਦੇ ਸਿਰ ਦੇ ਉੱਤੇ ਜਿਹੜਾ ਜਿੰਨਾ ਝੂਠ ਵੱਧ ਬੋਲ ਸਕਦਾ ਉਹ ਵੋਟਾਂ ਲੈ ਜਾਂਦਾ, ਠੀਕ ਹੈ। ਉਦੋਂ ਹੱਥ ਬੰਨ੍ਹ ਕੇ ਆਉਂਦੇ ਨੇ, ਘਰੋਂ ਘਰੀ ਆਉਂਦੇ ਨੇ, ਲੇਕਿਨ 5 ਸਾਲ ਅਸੀਂ ਹੱਥ ਬੰਨ੍ਹਦੇ ਰਹਿੰਦੇ ਹਾਂ ਅਤੇ ਸਾਡੀ ਸੁਣਵਾਈ ਨਹੀਂ ਹੁੰਦੀ। ਬਿਲਕੁਲ ਸਹੀ ਗੱਲ ਹੈ ਸਰ, ਮੈਂ ਸਹਿਮਤ ਹਾਂ ਇਸ ਗੱਲ ਤੋਂ। ਤੁਹਾਨੂੰ ਕੀ ਲੱਗਦਾ ਸਰ ਕਿ ਵੋਟਰ ਜਾਗਰੂਕ ਕਿਵੇਂ ਹੋਵੇ? ਅਵੇਅਰਨੈਸ ਕਿੱਥੇ, ਕਮੀ ਕਿੱਥੇ ਹੈ? ਲੋਕਾਂ ਦੇ ਬਾਰ-ਬਾਰ ਐਤਬਾਰ ਕਰਨਾ, ਉਹ 'ਚ ਕਮੀ ਹੈ? ਨਹੀਂ, ਉਹ ਦੇਖੋ, ਕੋਈ ਨਾ ਕੋਈ ਸਾਡੀ ਪਬਲਿਕ ਕੋਲ ਕਟਿੰਗ ਟੀਥ ਹੋਣਾ ਚਾਹੀਦਾ, ਕੋਈ ਇਹੋ ਜਿਹੇ ਸਾਡੇ ਕੋਲ ਜੌਜ਼ ਹੋਣੇ ਚਾਹੀਦੇ ਆ ਮਜ਼ਬੂਤ, ਕਿ ਜਿਹਦੇ ਨਾਲ ਅਸੀਂ ਦੰਦੀ ਵੱਢ ਸਕੀਏ। ਫੋਰ ਐਗਜ਼ਾਮਪਲ ਜੇ ਜ਼ਰੂਰੀ ਨਹੀਂ ਹੈ ਕਿ 5 ਸਾਲ ਹੀ ਅਸੀਂ ਉਡੀਕੀਏ, ਇਨ ਬਿਟਵੀਨ ਵੀ ਜੇ ਕੋਈ ਧੋਖਾ ਦੇ ਹੀ ਰਿਹਾ ਤਾਂ ਉਹਦੇ ਖਿਲਾਫ ਅਸੀਂ ਮਤਲਬ ਬਾਈ ਵੋਟ ਅਸੀਂ ਉਹਨੂੰ ਵਿਡਰੋ ਕਰ ਲਈਏ, ਮਤਲਬ ਉਹਦੀ ਸਪੋਰਟ ਜਿਹੜੀ ਹੈ ਵਿਡਰੋ ਕਰ ਲਈਏ, ਠੀਕ ਹੈ। ਔਰ ਇਹ ਕੋਈ ਇੱਕ ਪਾਰਟੀ ਦੀ ਗੱਲ ਨਹੀਂ ਮੈਂ ਕਰ ਰਿਹਾ, ਇਹ ਸਾਰੀਆਂ ਪਾਰਟੀਆਂ 'ਤੇ ਇਹੀ ਲਾਗੂ ਹੁੰਦਾ ਹੈ, ਫਾਰਮੂਲਾ ਇੱਕੋ ਹੀ ਹੈ।
ਕਿ ਜਿਹੜਾ ਪਬਲਿਕ ਨੂੰ ਜ਼ਿਆਦਾ ਬੇਵਕੂਫ ਬਣਾ ਸਕਦਾ ਹੈ ਉਹ ਵੋਟਾਂ ਲੈ ਜਾਂਦਾ। ਆਲ ਦ ਪੋਲੀਟੀਸ਼ੀਅਨਸ ਆਰ ਡੈਵਲ, ਆਲ ਦ ਯੂ ਨੀਡ ਟੂ ਚੂਜ਼ ਕਿ ਹੂ ਇਜ਼ ਲੈਸ ਡੈਵਲ। ਹਾਂ, ਐਗਜ਼ੈਕਟਲੀ। ਤੇ ਅੱਛਾ, ਕਦੀ ਵੀ ਤੁਸੀਂ ਵੇਖਿਆ ਹੋਊਗਾ ਕਿ ਸ਼ਰੀਫ ਇਨਸਾਨ ਕਦੀ ਪੋਲੀਟਿਕਸ 'ਚ ਆਉਂਦਾ ਹੀ ਨਹੀਂ। ਉਹ ਕਾਮਯਾਬ ਨਹੀਂ ਹੁੰਦਾ। ਨਹੀਂ, ਉਹ ਆਉਂਦਾ ਹੀ ਨਹੀਂ, ਉਹ ਕੀਪਸ ਅਵੇ, ਕਿਉਂਕਿ ਉਹਨੂੰ ਪਤਾ ਹੈ ਕਿ ਪੋਲੀਟਿਕਸ ਜਿਹੜੀ ਹੈ ਇਟਸ ਏ ਗੇਮ ਆਫ ਸਕਾਊਂਡਰਲਸ ਦੀ ਬਿਲਕੁਲ ਇੱਕ ਗੇਮ ਹੈ, ਇਹ ਸਧਾਰਨ ਬੰਦੇ ਦੀ ਗੇਮ ਨਹੀਂ ਹੈ। ਅੱਛਾ, ਜੇ ਆਪਾਂ ਇਹ ਸੋਚੀਏ ਕਿ ਬਈ ਮਹਾਤਮਾ ਗਾਂਧੀ ਜਾਂ ਜਵਾਹਰ ਲਾਲ ਨਹਿਰੂ ਔਰ ਜਿਹੜੀ ਪਹਿਲੀ ਪਾਰਲੀਮੈਂਟ ਸੀ ਉਸ ਵੇਲੇ ਕਿਆ ਸਹੀ ਸੀਗੇ? ਭੁੱਲ ਜਾਓ ਇਸ ਗੱਲ ਨੂੰ, ਠੀਕ ਹੈ। ਅੱਛਾ, ਆਪਣੀ ਪ੍ਰੈਕਟਿਸ ਛੱਡ ਕੇ ਸਾਡੇ ਮਹਾਤਮਾ ਗਾਂਧੀ ਜੀ ਆਏ ਇੰਡੀਆ, ਮੂਵਮੈਂਟ ਸਟਾਰਟ ਕੀਤੀ, ਔਰ ਉਹ ਵੀ ਇਸ ਕਰਕੇ ਸਟਾਰਟ ਕਰਨੀ ਪਈ ਉਹਨਾਂ ਨੂੰ ਕਿਉਂਕਿ ਜਦ ਉਹਨਾਂ ਦਾ ਸਮਾਨ ਹੀ ਫਸਟ ਕਲਾਸ ਦੀ ਟਿਕਟ ਹੋਣ ਦੇ ਬਾਵਜੂਦ, ਵੈਲਿਡ ਟਿਕਟ ਹੋਣ ਦੇ ਬਾਵਜੂਦ, ਜਦੋਂ ਉਹਨਾਂ ਨੂੰ ਅੰਗਰੇਜ਼ਾਂ ਨੇ ਧੱਕਾ ਮਾਰ ਕੇ ਉਹਦਾ ਸਮਾਨ ਵੀ ਔਰ ਉਹਨਾਂ ਨੂੰ ਵੀ ਧੱਕਾ ਮਾਰ ਕੇ ਬਾਹਰ ਸੁੱਟ ਦਿੱਤਾ ਪਲੇਟਫਾਰਮ 'ਤੇ, ਫਿਰ ਉਹਨਾਂ ਦਾ ਜਿਹੜਾ ਅੰਦਰੋਂ ਕੀ ਕਹਾਂਗੇ ਆਪਾਂ ਕੌਨਸ਼ੀਅਸ ਉਹਨੂੰ ਸਦਮਾ ਲੱਗਿਆ, ਠੀਕ ਹੈ। ਫਿਰ ਉਹਨਾਂ ਨੇ ਸੋਚਿਆ ਕਿ ਨਹੀਂ, ਹੁਣ ਮੈਂ ਪ੍ਰੈਕਟਿਸ ਛੱਡ ਦਿੰਦਾ ਕਿਉਂਕਿ ਲਾਟ ਸਾਹਿਬ ਬਣ ਕੇ ਤਾਂ ਕੋਈ ਫਾਇਦਾ ਨਹੀਂ ਹੋਇਆ, ਬਿਲਕੁਲ ਬੈਰਿਸਟਰ ਕੀਤੀ ਦਾ ਵੀ ਕੋਈ ਫਾਇਦਾ ਨਹੀਂ ਹੋਇਆ, ਅਤੇ ਹੁਣ ਚੱਲ ਕੇ ਇੰਡੀਆ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉੱਥੋਂ ਕੱਢਿਆ ਜਾਵੇ। ਜਦੋਂ ਮੂਵਮੈਂਟ ਸ਼ੁਰੂ ਹੋਈ ਫਿਰ ਗੋਰਿਆਂ ਨੂੰ ਭਜਾਓ, ਠੀਕ ਹੈ। ਔਰ ਮੈਂ ਖੁਸ਼ ਹਾਂ ਕਿ ਲੱਕੀਲੀ ਇਸ ਤੋਂ ਪਹਿਲਾਂ ਕਿ ਨਾਥੂ ਰਾਮ ਗੋਡਸੇ ਨੇ ਉਹਨਾਂ ਨੂੰ ਗੋਲੀ ਮਾਰੀ, ਉਸ ਤੋਂ ਪਹਿਲਾਂ ਉਹ ਆਪਣੇ ਮਿਸ਼ਨ 'ਚ ਸਕਸੈਸਫੁਲ ਹੋ ਗਏ, ਠੀਕ ਹੈ। ਪਰ ਇਹ ਵੀ ਸੱਚ ਹੈ ਕਿ ਦੋ ਜਵਾਨ ਕੁੜੀਆਂ ਉਹਨਾਂ ਦੇ ਸੱਜੇ ਖੱਬੇ ਔਰ ਨਿਊਡ ਉਹ ਸੌਂਦੀਆਂ ਸੀ। ਕਿਹਨਾਂ ਦੇ? ਮਹਾਤਮਾ ਗਾਂਧੀ ਦੇ। ਇਹਦੇ ਪਿੱਛੇ ਇਟਸ ਔਨ ਰਿਕਾਰਡ। ਇਹ ਕਿਉਂ ਸਰ? ਇਹ ਉਹ ਕਹਿੰਦੇ ਜੀ ਇਹ ਸੈਲੀਬੇਸੀ, ਮੈਂ ਆਪਣੇ 'ਤੇ ਐਕਸਪੈਰੀਮੈਂਟ ਕਰ ਰਿਹਾ। ਬਥੇਰਾ ਜਿਹੜੇ ਪੋਲੀਟੀਕਲ ਲੀਡਰਸ ਨੇ, ਜਿਹੜੇ ਸੀਨੀਅਰ ਪੋਲੀਟੀਕਲ ਲੀਡਰਸ ਨੇ, ਉਹਨਾਂ ਨੇ ਮਹਾਤਮਾ ਗਾਂਧੀ ਨੂੰ ਬਹੁਤ ਸਮਝਾਇਆ ਕਿ ਜੀ ਤੁਸੀਂ ਗਲਤ ਕਰ ਰਹੇ ਹੋ, ਸਮਝੇ, ਇਹਦਾ ਇੰਪੈਕਟ ਗਲਤ ਜਾ ਰਿਹਾ ਹੈ ਪਬਲਿਕ 'ਚ, ਪਰ ਉਹ ਸੁਣਨ ਵਾਲੇ ਸੀਗੇ ਹੀ ਨਹੀਂ। ਸਾਬਤ ਕੀ ਕਰਨਾ ਚਾਹੁੰਦੇ ਸੀ ਉਹ ਇਹਦੇ ਨਾਲ, ਕਿ ਇਹਦੇ ਪਿੱਛੇ ਕੀ ਲੌਜਿਕ ਸੀ? ਉਹ ਸੰਯਮ ਦੇਖੋ ਉਹਨਾਂ ਦਾ ਕਿੰਨਾ ਹੈ ਕਿ ਨਾਲ ਬਿਲਕੁਲ ਨਿਊਡ ਜਵਾਨ ਕੁੜੀਆਂ ਉਹਨਾਂ ਦੇ ਸੱਜੇ ਖੱਬੇ ਪਈਆਂ, ਲੇਕਿਨ ਫਿਰ ਵੀ ਉਹ ਇਨਕਲਾਈਨ ਨਹੀਂ ਹੋਏ, ਹੀ ਨੈਵਰ ਗੋਟ ਟੈਂਪਟਡ। ਤਾਂ ਇਹ ਸੀ ਉਹਨਾਂ ਦਾ ਮਕਸਦ, ਸੈਲੀਬੇਸੀ ਕਿਹਾ ਗਿਆ। ਪਰ ਉਹ ਉਹਨਾਂ ਤੋਂ ਬਿਨਾਂ ਵੀ ਤਾਂ ਕਰ ਹੀ ਸਕਦੇ ਸੀ। ਨਹੀਂ, ਦੇਖੋ ਉਹ ਜਦ ਰਾਸ਼ਟਰ ਪਿਤਾ ਹੋ ਗਏ, ਜਦ ਆਲ ਇਨ ਆਲ, ਐਂਡ ਦਿਸ ਹੈਪਨ ਐਟ ਦ ਏਜ ਆਫ 70 ਸਾਲ ਦੇ ਸੀ ਜਦੋਂ ਇਹਨਾਂ ਨੇ ਇਹ ਕੰਮ ਕੀਤਾ। ਦੇਖੋ ਇੱਕ 70 ਸਾਲ ਦਾ ਬਜ਼ੁਰਗ ਬੱਚੀਆਂ ਨਾਲ, ਟੀਨੇਜਰਸ ਨਾਲ ਔਰ ਨਿਊਡ ਸੌਂਦਾ, ਕਿਆ ਅੱਜ ਮੈਂ 77 ਦਾ, ਕਿਆ ਮੈਨੂੰ ਪਰਮਿਸ਼ਨ ਦਿਓਗੇ ਕਿ ਮੈਂ ਵੀ ਸੈਲੀਬੇਸੀ ਟਰਾਈ ਕਰਾਂ? Nobody will permit. ਤੁਸੀਂ ਚਾਹੁੰਦੇ ਹੋ? ਨਹੀਂ, nobody will permit at all. ਬਿਲਕੁਲ। Our society will not permit. Our society will not accept it. No. But since he was father of the nation, so he ignored being a barrister himself. He knew what he was doing. ठीक है? He was violating the law of nature, yet there was no one to check him. ਠੀਕ ਹੈ। ਔਰ ਕੰਮ ਵੀ ਕਿੱਥੇ ਹੁੰਦਾ ਰਿਹਾ? ਸਾਬਰਮਤੀ ਦਾ ਆਸ਼ਰਮ। ਅੱਛਾ, ਸੈਕੰਡ ਐਗਜ਼ਾਮਪਲ ਜਵਾਹਰ ਲਾਲ ਨਹਿਰੂ ਦੀ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਕਿ ਸਾਡੇ ਮੁਲਕ ਦਾ ਕਦੀ ਪਾਰਟੀਸ਼ਨ ਹੀ ਨਾ ਹੁੰਦਾ ਜੇਕਰ ਲੇਡੀ ਮਾਊਂਟਬੈਟਨ, ਜਿਹੜਾ ਮਾਊਂਟਬੈਟਨ ਸੀ ਲਾਸਟ ਵਾਇਸਰਾਏ ਆਫ ਇੰਡੀਆ, ਤੋ ਹੀ ਨਿਊ ਕਿ ਦੇ ਵਰ ਗੁੱਡ ਫਰੈਂਡਸ ਐਟ ਇੰਗਲੈਂਡ, ਆਕਸਫੋਰਡ ਦੇ, ਇਹ ਦੋਨੋਂ ਚੰਗੇ ਦੋਸਤ ਸੀਗੇ ਆਪਸ 'ਚ। ਹੀ ਨਿਊ ਇਟ। ਔਰ ਤੁਹਾਨੂੰ ਪਤਾ ਹੈ ਜਿਹੜੇ ਅੰਗਰੇਜ਼ ਹੁੰਦੇ ਨੇ ਉਹ ਆਪਣੇ ਮੁਲਕ ਲਈ ਬਹੁਤ ਲੋਇਲ ਹੁੰਦੇ ਨੇ,
ਬੜੇ ਵਫਾਦਾਰ ਹੁੰਦੇ ਨੇ। ਇਸੇ ਕਰਕੇ ਇੰਗਲੈਂਡ ਬਣਾਤਾ ਉਹਨਾਂ ਨੇ ਸਾਰੇ ਪਾਸਿਓਂ ਖੋਹ ਕੇ ਸੋਨਾ। ਚਾਹੁੰਦੇ ਤਾਂ ਉਹ ਆਪ ਹੀ ਅਮੀਰ ਬਣ ਸਕਦੇ ਸੀ, ਬਿਲਕੁਲ ਲੇਕਿਨ ਉਹਨਾਂ ਨੇ ਇਮਾਨਦਾਰੀ ਨਾਲ ਸਾਰਾ ਸੋਨਾ ਇੰਗਲੈਂਡ ਭੇਜਿਆ। ਠੀਕ ਹੈ, ਕੋਹੀਨੂਰ ਵੀ ਉਹ ਚਾਹੁੰਦੇ ਤਾਂ ਆਪ ਹੀ ਰੱਖ ਸਕਦੇ ਸੀ, ਲੇਕਿਨ ਉਹ ਵੀ ਉੱਥੇ ਪਹੁੰਚਾਇਆ ਗਿਆ। ਠੀਕ ਹੈ, ਕੋਈ ਨਾ ਕੋਈ ਸਿਫਤ ਹੁੰਦੀ ਹੈ ਕਿਸੇ ਕੌਮ 'ਚ, ਜਿਸ ਵਜ੍ਹਾ ਨਾਲ ਉਹ ਕੌਮ ਸਾਰੀ ਦੁਨੀਆ 'ਤੇ ਰਾਜ ਕਰ ਗਈ। ਮੁਸਲਮਾਨ ਨਹੀਂ ਕਰ ਸਕੇ। ਠੀਕ ਹੈ, ਲਿਮਿਟਿਡ। ਲੇਕਿਨ ਇੰਗਲੈਂਡ ਉਹ ਬੋਸਟ ਕਰਦੇ ਹੁੰਦੇ ਸੀਗੇ ਉਹਨਾਂ ਦਾ ਮਕਸਦ ਇਹ ਸੀਗਾ ਕਿ ਸੂਰਜ ਕਦੀ ਡੁੱਬਦਾ ਹੀ ਨਹੀਂ ਸਾਡੀ ਬ੍ਰਿਟਿਸ਼ ਐਂਪਾਇਰ 'ਚ। ਸਾਡੀ ਬ੍ਰਿਟਿਸ਼ ਐਂਪਾਇਰ 'ਚ ਕਦੀ ਵੀ ਸੂਰਜ ਨਹੀਂ ਡੁੱਬਦਾ। ਠੀਕ ਹੈ, ਕਹਿਣ ਦਾ ਭਾਵ ਇਹ ਕਿ ਦੋ ਸਾਡੇ ਕੋਲ ਮੋਹਰੇ ਨੇ ਗੋਲਾਰਧ, ਤਾਂ ਉਹਦੇ 'ਚ ਕਿਤੇ ਨਾ ਕਿਤੇ ਤਾਂ ਸੂਰਜ ਉੱਗਿਆ ਹੀ ਹੋਇਆ। ਬਿਲਕੁਲ ਠੀਕ ਹੈ ਨਾ, ਇਸ ਕਰਕੇ ਉਹਨਾਂ ਦੀ ਇਹ ਕਹਿਣੀ ਬਿਲਕੁਲ ਸੱਚੀ ਸੀਗੀ ਕਿ ਕਿਤੇ ਨਾ ਕਿਤੇ ਸਿਰਫ ਬਚਿਆ ਤਾਂ ਇੱਕ ਚਾਈਨਾ ਬਚਿਆ। ਚਾਈਨਾ 'ਤੇ ਉਹ ਰੂਲ ਨਹੀਂ ਕਰ ਸਕਿਆ ਜੀ। ਇੱਕ ਰਸ਼ੀਆ ਬਚਿਆ, ਰਸ਼ੀਆ 'ਤੇ ਵੀ ਉਹ ਰੂਲ ਨਹੀਂ ਕਰ ਸਕਿਆ। ਔਰ ਸਾਡੇ ਹਿੰਦੁਸਤਾਨ 'ਚ ਸਿਰਫ ਨੇਪਾਲ ਬਚਿਆ ਕਿ ਜਿਹਦੇ ਉੱਤੇ ਉਹ ਰਾਜ ਨਹੀਂ ਕਰ ਸਕੇ। ਜੀ ਠੀਕ ਹੈ, 3 ਮੁਲਕ ਬਚੇ। ਅੱਛਾ, ਅੱਜ ਵੀ ਜੇ ਮੈਡੀਕਲ ਦੀ ਜਾ ਕੇ ਪੜ੍ਹਾਈ ਕਰਨੀ ਹੈ ਜਾਂ ਕਿਸੇ ਸਬਜੈਕਟ ਦੀ ਵੀ ਪੜ੍ਹਾਈ ਕਰਨੀ ਹੈ, ਚਾਈਨਾ ਜਾ ਕੇ ਜਾਂ ਰਸ਼ੀਆ ਜਾ ਕੇ, ਤਾਂ ਤੁਹਾਨੂੰ ਪਹਿਲਾਂ 1 ਸਾਲ ਉਹਨਾਂ ਦੀ ਲੈਂਗੁਏਜ ਸਿੱਖਣੀ ਪਊ, ਕਿਉਂਕਿ ਉੱਥੇ ਇੰਗਲਿਸ਼ ਪੋਪੂਲਰ ਹੀ ਨਹੀਂ ਹੋਈ। ਇੰਗਲਿਸ਼ ਤਾਂ ਪੋਪੂਲਰ ਇਸ ਕਰਕੇ ਹੋਈ ਕਿਉਂਕਿ ਜਿੱਥੇ ਜਿੱਥੇ ਉਹਨਾਂ ਨੇ ਰਾਜ ਕੀਤਾ ਉੱਥੇ ਉੱਥੇ ਇਟ ਬਿਕੇਮ ਇੰਟਰਨੈਸ਼ਨਲ ਲਿੰਕ ਲੈਂਗੁਏਜ, ਜਿੱਥੇ ਜਿੱਥੇ ਰਾਜ ਕੀਤਾ। ਔਰ ਉਹਨਾਂ ਨੇ ਆਪਣੀ ਬੈਨੀਫਿਟ ਨੂੰ ਇਸ ਨੂੰ ਪ੍ਰਮੋਟ ਕੀਤਾ। ਜੀ, ਜਿਹੜੇ ਉਹਨਾਂ ਦੇ ਘੋੜੇ ਦੇਖਭਾਲ ਕਰਦੇ ਸੀਗੇ ਉਹਨਾਂ ਦੇ, ਤਾਂ ਉਹਨਾਂ ਨੂੰ ਇੰਗਲਿਸ਼ ਸਿਖਾਈ ਗਈ ਜਿੰਨੀ ਕੁ ਉਹਨਾਂ ਨੂੰ ਲੋੜ ਪੈਂਦੀ ਸੀਗੀ। ਜਿੰਨੀਆਂ ਉਹਨਾਂ ਦੀ ਮੇਡ ਸਰਵੈਂਟ ਸੀਗੀਆਂ, ਉਹ ਜਿਹੜੀਆਂ ਮੇਮਾਂ ਸੀਗੀਆਂ, ਉਹਨਾਂ ਨੇ ਉਹਨਾਂ ਨੂੰ ਉਨੀ ਕੁ ਇੰਗਲਿਸ਼ ਸਿਖਾਤੀ। ਠੀਕ ਹੈ, ਤੋ ਭਾਵ ਇਹ ਕਿ ਪੜ੍ਹਾਈ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਤੁਸੀਂ ਕਿਹੜੀ ਕੰਟਰੀਜ਼ ਘੁੰਮੇ ਹੋ ਸਰ ਜਾਂ ਰਹੇ ਹੋ? ਮੈਂ ਸਰ ਇਹ ਸਮਝ ਲਓ ਕਿ ਦੁਨੀਆ ਦੇ ਮੈਜੋਰਿਟੀ ਕੰਟਰੀਜ਼, ਦ ਰੀਜ਼ਨ ਬੀਇੰਗ ਮੈਨੂੰ ਜਾਣ ਦੀ ਲੋੜ ਹੀ ਨਹੀਂ ਪਈ। ਵਜ੍ਹਾ ਕਿ CMC ਦਾ ਮੈਂ ਗਰੁੱਪ 1 ਪਬਲਿਕ ਰਿਲੇਸ਼ਨਸ ਆਫਿਸਰ ਰਿਹਾ। ਗਰੁੱਪ 1 ਪਬਲਿਕ ਰਿਲੇਸ਼ਨਸ ਆਫਿਸਰ, ਲੋਕ ਸੰਪਰਕ ਅਧਿਕਾਰੀ, ਔਰ 114 ਕੈਂਡੀਡੇਟ ਸੀਗੇ ਐਂਡ ਆਈ ਵਾਜ਼ ਦ ਲਾਸਟ। ਤੋ 114 ਕੈਂਡੀਡੇਟ ਦੇ ਵਿੱਚੋਂ ਮਤਲਬ ਟੌਪ ਕਰਕੇ in interview I topped and in theory I was second. So they had to take me. There was no option with them. ਉਹਨਾਂ ਨੂੰ ਲੈਣਾ ਪਿਆ ਮੈਨੂੰ ਮਜਬੂਰਨ। ਹਾਲਾਂਕਿ ਉਹ ਖੁਸ਼ ਨਹੀਂ ਸੀ। ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਕੋਟ ਕਰਾਂ ਕਿ ਜਿਹੜੀ ਇੰਟਰਵਿਊ ਸੀ, it was the toughest interview I faced in my life. Toughest. 5 ਮੇਰੇ ਸਾਹਮਣੇ ਮੈਨੂੰ ਸੋਫੇ 'ਤੇ ਬਿਠਾਤਾ ਗਿਆ। ਠੀਕ ਹੈ, ਔਰ 5 ਆਫਿਸਰ ਸੈਮੀ ਸਰਕਲ 'ਚ ਮੇਰੇ ਮੋਹਰੇ ਬੈਠ ਗਏ। ਠੀਕ ਹੈ, ਐਂਡ 1 by 1 ਅਜੇ ਇੱਕ ਦਾ ਮੈਂ ਜਵਾਬ ਦੇ ਕੇ ਚੁੱਕਦਾ ਸੀਗਾ, ਉਹਨੇ ਚਿਰ ਨੂੰ ਦੂਸਰਾ ਬੰਦਾ ਸ਼ੁਰੂ ਕਰ ਦਿੰਦਾ ਸੀ ਕੁਐਸਚਨ। ਮਤਲਬ ਵੋਲੀਜ਼ ਆਫ ਕੁਐਸਚਨ ਤੋਂ ਬੰਬਾਰਡਮੈਂਟ, ਰੈਪਿਡ ਉਹ ਸੀਗੇ question answers, rapid fire, ਹਾਂ ਰੈਪਿਡ ਫਾਇਰ, ਐਗਜ਼ੈਕਟਲੀ। ਤੋ ਰੈਪਿਡ ਫਾਇਰ ਦੇ ਵਿੱਚ ਮੈਨੂੰ ਜਿਹੜੇ ਉੱਥੋਂ ਦੇ ਹੌਸਪਿਟਲ ਸੁਪਰੀਟੈਂਡੈਂਟ, ਉਹ ਏਅਰ ਫੋਰਸ ਦੇ ਰਿਟਾਇਰਡ ਵਿੰਗ ਕਮਾਂਡਰ ਸੀਗੇ, ਅਤੇ ਉਹਨਾਂ ਨੇ ਇੱਕ ਕੁਐਸਚਨ ਪੁੱਛਿਆ। ਕਹਿੰਦੇ what do you mean by dumping of patients? ਮੈਂ ਸੁਣਿਆ ਹੀ ਪਹਿਲੀ ਵਾਰੀ ਜੀ। ਤੋ ਅੱਛਾ, ਮੈਂ ਬਕਾਇਦਾ ਉਹਨਾਂ ਦੇ ਚਿਹਰੇ ਵੇਖ ਰਿਹਾ ਸੀਗਾ ਜੀ ਕਿ ਇਹਨਾਂ ਦੇ ਚਿਹਰੇ ਰੀਡ ਕਰੋ ਕਿ ਕੀ ਰਿਐਕਸ਼ਨ ਹੈ ਜੀ। ਤੋ ਮੈਂ ਚਿਹਰਾ ਰੀਡ ਕੀਤਾ, ਤੇ ਦੇ ਵਰ ਸਮਾਈਲਿੰਗ ਐਟ ਈਚ ਅਦਰ।
कि हाँ बंदा अड़िके आ गया। इन ए स्प्लिट सैकेंड पता नहीं किदां वो ऑटोनॉमिक नर्वस सिस्टम मेरा काम कर गया। तो सेकंड इन ए सेकंड आई आस्क्ड, आई सेड सर सॉरी, आई डू नॉट नो व्हाट इट इज़, बट फॉर द सेक ऑफ माई नॉलेज कुड यू प्लीज़ टेल मी व्हाट इट इज़। देखो मैं पहला तो मन गया कि हाँ जी मैनू नहीं आउंदा, नाल ही मैं उन्होंने रिक्वेस्ट करती कि फॉर द सेक ऑफ माई नॉलेज कुड यू प्लीज़ एक्सप्लेन व्हाट इट मीनस। ਹੁਣ ਤਾਂ ਫਸ ਗਏ ਉਹ, ਕਿਉਂਕਿ ਬੋਲ ਜਿਹੜੀ ਆ ਉਹਨਾਂ ਦੇ ਕੋਰਟ ਸੀਗੀ ਹੁਣ। ਬਿਲਕੁਲ ਠੀਕ ਹੈ, ਉਹਨਾਂ ਨੂੰ ਦੱਸਣਾ ਪਿਆ। ਦੱਸਣ 'ਤੇ ਮੈਂ ਬਕਾਇਦਾ ਥੈਂਕਸ ਕੀਤਾ, ਤੋ ਉੱਥੇ ਹੀ ਪਾਸਾ ਪਲਟ ਗਿਆ। ਯਾਨੀ ਉਹਨਾਂ ਨੇ ਸਾਰਿਆਂ ਨੇ ਨੋਟ ਕੀਤਾ ਕਿ ਯਾਰ ਇਹ ਬੰਦੇ 'ਚ ਤਾਂ ਗਟਸ ਬਹੁਤ ਨੇ, ਇਹ ਤਾਂ ਕੁਐਸਚਨ ਵੀ ਪੁੱਟ ਕਰ ਸਕਦਾ। ਬਿਲਕੁਲ 3 Idiot ਫਿਲਮ ਵਾਲਾ ਸੀਨ ਹੋ ਗਿਆ ਸਰ। ਤੁਸੀਂ 3 Idiot ਫਿਲਮ ਨਹੀਂ ਉਹ ਫਿਲਮ 'ਚ ਇੱਦਾਂ ਦੇ ਕੋਈ ਸੀਨ ਸੀ? ਅੱਛਾ, तो वो बड़े हैरान हुए कि यार ये कमाल दा बंदा है कि आंदा है नहीं और ये अपने आप में कवर कर गया सही तरीके नाल। तो नतीजा जब रिजल्ट डिक्लेयर होया तो आई वॉज फर्स्ट इन इंटरव्यू एंड सेकंड इन थ्योरी। ठीक है, तो दे हैड टू टेक मी, और बीइंग द ओनली नॉन क्रिश्चियन एट दैट टाइम, उस वेले का पहला नॉन क्रिश्चियन मैं क्लास 1 अफसर बनया। तो इस करके आई हैड टू फेस लॉट ऑफ अपोजिशन। अच्छा, मैं बहुत ही स्ट्रेट फॉरवर्ड इंसान हाँ, बहुत ही ज़्यादा टू मच। इस करके मैं की कीता, मैनू पहली उन्होंने मीटिंग सद्दिया जिहड़े क्लास 1 ऑफिसर्स ने, उन्होंने पहली मीटिंग दैट वाज 1996। तो ਉਹਦੇ ਵਿੱਚ ਸਿਰਫ ਕਲਾਸ 1 ਆਫਿਸਰਸ ਹੀ ਇਨਵਾਈਟਡ ਸੀ। ਤੇ ਉਹਦੇ ਵਿੱਚ ਐਕਚੁਅਲੀ ਉਹ ਪੋਸਟਮਾਰਟਮ ਕਰ ਰਹੇ ਸੀ। ਪੋਸਟਮਾਰਟਮ ਤੁਹਾਨੂੰ ਪਤਾ ਹੀ ਹੈ ਜੀ। ਠੀਕ ਹੈ, ਆਫਟਰ ਡੈਥ ਜਦੋਂ ਹਾਂ ਪੇਸ਼ੈਂਟ ਦਾ। तो ਹੁਣ ਪੋਸਟਮਾਰਟਮ ਕਿਸ ਚੀਜ਼ ਦਾ ਹੋ ਰਿਹਾ ਸੀ? ਸਿਰਫ ਇਸ ਚੀਜ਼ ਦਾ ਕਿ CMC ਇੰਨਾ ਡਾਊਨ ਕਿਵੇਂ ਚਲਾ ਗਿਆ, ਡਾਊਨਫॉल ਕਿਵੇਂ ਹੋਈ, CMC ਇੰਨਾ ਡਾਊਨ ਕਿਉਂ ਚਲਾ ਗਿਆ। ਦ ਰੀਜ਼ਨ ਕਿ ਉਸ ਵੇਲੇ ਬੈੱਡ ਆਕੂਪੈਂਸੀ ਸਿਰਫ 20% ਰਹਿ ਗਈ। 100 ਬੈੱਡ ਨੇ, 100 ਦੇ ਵਿੱਚ ਸਿਰਫ 20 ਤੇ ਪੇਸ਼ੈਂਟ ਨੇ, ਬਾਕੀ 80 ਖਾਲੀ ਨੇ। ਤੁਸੀਂ ਆਪ ਹੀ ਸੋਚੋ ਕਿ ਘਾਟੇ 'ਚ ਜਾਊਗਾ ਹੀ। ਕਿਉਂ ਗਿਆ ਸਰ ਫਿਰ? ਤੋ ਜਦੋਂ ਇਹਨਾਂ ਨੇ ਇਹ ਕੁਐਸਚਨ ਪੁੱਛਿਆ तो आई स्टूड अप। जब मेरी बारी आई आई स्टूड अप, तो मैं क्या सर फॉर दिस you people are responsible. He said, what do you mean? मैं क्या सर I am the first non-Christian PRO, whereas you people earn from non-Christian patients. सारी अर्निंग तो non-Christian patients तो हैं। So when Christian patient comes, so he brings a letter from the pastor of the church, and with the result 50% concession is given. 50% ਉਹਨੂੰ concession ਦੇ ਦਿੱਤਾ ਜਾਂਦਾ ਸਿਰਫ ਕਿਉਂਕਿ ਚਰਚ ਨੇ ਲਿਖ ਕੇ ਭੇਜਿਆ। ਠੀਕ ਹੈ, ਉੱਥੇ what do we earn? 50% ਤਾਂ ਉਹਦੇ ਟ੍ਰੀਟਮੈਂਟ 'ਤੇ ਹੀ ਲੱਗ ਗਿਆ, तो ਅਸੀਂ ਖਟਿਆ ਕੀ। मैं क्या मोर ओवर मैं क्या the entire administration is in the hands of South Indians, whereas locals should be involved. बिल्कुल सही गल है सर। समझे, अगर एज अ बिजनेस पॉइंट ऑफ व्यू देखना है सारी चीज़ां देखनियां पैणियां। मैं उन्हां नूं कहा, कहंदे what do you mean by it? मैं कहा sir, you people don't know the culture, Punjabi culture. You people don't know the Punjabi language. You are not aware of Punjabi customs. You are not accustomed to Punjabi food. So there is definitely there is a gap of interaction. So people don't easily mix up with you because you are just like foreigners for them. मेरी इन्नी गल कहंदे will you please leave the hall? मैं थैंक यू सर कहा, आप चुप करके बाहर आ गए। हर महीने होंदी सी मीटिंग। जब अगले महीने फिर आया नोटिस मेरे को, मैं उन्होंने क्लियर रिफ्यूज़ करता। मैं कहा जी सॉरी आई वोंट साइन।
ना मैं साइन करने हैं ना मैं आना है। वो बेचारा घूम फिर के फिर आ गया, कहता जी मेरी नौकरी का सवाल है। मैं कहा तू जाके उन्होंने कह दे, तू कह जी ना वो साइन कर रहे ना उन्हें आना है। मैं कहा मेरे वालों कह दे, मैं बोल्ड ही कह रहा कि आई स्टैंड बाय, मैं जोड़े शब्द कह रहा वो तो मैं स्टैंड करूँगा। ठीक है। वो बेचारे ने मैं खुशामद करके जब देखिया कोई असर नहीं होया तो उन्हें सचमुच ही जाके डिप्टी डायरैक्टर वर्गीस, मोहन वर्गीस, उन्होंने जाके सच्चों ही कहता, कहते जी ना तो वो साइन कर रहे हैं और उन्होंने कहता कि मैं आना भी नहीं। इंटरकॉम उस वेले ही बोल पिया, मैनू कहते विच वॉट हैपन। मैं कहा सर वॉट इज़ द पर्पज़ ऑफ माई कमिंग व्हेन आई एम नॉट अलाउड टू स्पीक द ट्रुथ। कहते यू कम टू माई ऑफिस। मैं कहा श्योर सर। मैं गया, जाने नूं मैनू खुश करन खातर ही स्टूड अप फ्रॉम हिज सीट। ठीक है, बड़ी कर्टसी दिखा के वो जनाब ने मैनू बिठाया, चाह पानी मंगवाया, बिस्कुट मंगवाए और मैनू कहना विच आई नो दैट यू आर राइट, ये तो मैनू पता है, बट द वे यू स्पोक सो ब्लंटली, कहता दैट वॉज इरीटेटिंग, दैट वॉज हर्टिंग। सो मैं कहा what should I do? कहता just use soft language this time. You may point out anything you want, but your language should be very polite. मैं कहा ओके सर, आई एग्री। ठीक है। जब मैं गया तो ਜਾਂਦਿਆਂ ਨੂੰ मैं उन्होंने ये कहा, मैं कहा सर आई वॉन्ट टू सर्व CMC Vellore as PRO। आई वॉन्ट टू सर्व CMC Vellore क्योंकि इन्हों की ब्रांच उत्थे भी है जी। मैं कहा जी उत्थे एज PRO। कहते यू डोंट नो द लैंग्वेज, यू आर नॉट अकस्टम टू फूड, यू आर नॉट अकस्टम टू आवर कल्चर, सो you don't know even our vernacular language, so how can you? Because same applies to you people also। मैं कहा I'm not going to resign जी from my post, nor I want to go over there. I simply wanted to convey this message that when I am unfit over there, so the same applies to you. how you can fit here। ਉਦੋਂ ਸਰ ਤੁਹਾਡੀ PRO ਦੀ ਕੰਮ ਕੀ ਹੁੰਦਾ ਸੀਗਾ ਸਰ? PRO ਦਾ ਜੌਬ ਕੀ ਹੁੰਦੀ ਹੈ ਉੱਥੇ? PRO ਦੀ ਜੌਬ ਸਰ ਮੈਂ ਡਾਇਰੈਕਟਲੀ, ਵੈਸੇ ਤਾਂ ਮੈਨੂੰ ਅਟੈਚ ਕੀਤਾ ਗਿਆ ਸੀਗਾ ਮੈਡੀਕਲ ਸੁਪਰਡੈਂਟ ਡਾਕਟਰ ਕਿਮ, ਯੂਰੋਲੋਜਿਸਟ, 7 ਫੁੱਟ ਉੱਚੇ ਜੋ ਹਨ, ਲੇਕਿਨ ਜਿੰਨੇ ਵੀ ਆਰਡਰਸ ਮੈਨੂੰ ਲੈਣੇ ਹੁੰਦੇ ਸੀ ਉਹ ਡਾਇਰੈਕਟਰ ਤੋਂ ਲੈਣੇ ਹੁੰਦੇ ਸੀ। ਅੱਛਾ, 4 ਇੰਸਟੀਟਿਊਸ਼ਨਸ, ਕ੍ਰਿਸਚਨ ਮੈਡੀਕਲ ਕਾਲਜ, ਕ੍ਰਿਸਚਨ ਡੈਂਟਲ ਕਾਲਜ, ਕਾਲਜ ਆਫ ਨਰਸਿੰਗ, ਬਰਾਊਨ ਮੈਮੋਰੀਅਲ ਹਸਪੀਟਲ, तो 4 ਸੰਸਥਾਵਾਂ ਸੀ, ਹੁਣ 5 ਹੋ ਗਈਆਂ ਕਿਉਂਕਿ ਹੁਣ ਕਾਲਜ ਆਫ ਫਿਜ਼ੀਓਥੈਰੇਪੀ ਵੀ ਐਡ ਹੋ ਗਿਆ ਬਾਅਦ 'ਚ। ਤੋ ਜਿਹੜੀਆਂ ਆ 4 ਸੰਸਥਾਵਾਂ ਸੀ ਉਹਨਾਂ ਦੀ ਸਭ ਦੀ ਐਡਮਿਨਿਸਟ੍ਰੇਸ਼ਨ ਵੱਖਰੀ, ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ, ਆਫਿਸ, ਰਜਿਸਟਰਾਰ, ਸਭ ਕੁਛ ਵੱਖਰਾ। ਠੀਕ ਹੈ। ਅਤੇ ਉਹਨਾਂ 4 ਇੰਸਟੀਟਿਊਸ਼ਨਸ ਦੇ ਉੱਪਰ ਡਾਇਰੈਕਟਰ ਇੱਕੋ ਹੀ ਔਰ 4 ਇੰਸਟੀਟਿਊਸ਼ਨ ਦਾ PRO ਵੀ ਇੱਕੋ ਹੀ। तो मैं तो सारा दिन शटलिंग ही, मतलब शटल वाला हाल सी मेरा, कभी उधर हाँ कभी उधर, क्योंकि बीइंग ए टीचिंग इंस्टीट्यूशन किते ना किते एग्जीबिशन लग रही है, किते पेपर रीडिंग कॉन्टेस्ट होना है, किते कुछ ना कुछ मतलब एक्टिविटी होंदे ही रहना है। कितने साल लाए सर तुसीं? 4 साल जी। 4 साल एज PRO। 64 ਚ नहीं, 96 to 2000। ਓਕੇ, ਉਦੋਂ ਕਿੰਨੀ ਸੈਲਰੀ ਸੀ ਸਰ ਤੁਹਾਡੀ ਉੱਥੇ? 30,000 ਉਦੋਂ ਜੀ। ਤੇ ਸਰ ਹੁਣ ਅੱਜ ਕੱਲ੍ਹ ਪਲੱਸ ਅਕੋਮੋਡੇਸ਼ਨ। ਅੱਜ ਦਾ ਹਾਲ ਇਹ ਹੈ ਸਰ ਕਿ ਮੇਰੇ ਛੱਡਣ ਦੇ ਬਾਅਦ ਇਹਨਾਂ ਦੇ ਹੀ ਜਿਸ ਈਸਾਈ ਨੇ ਜੁਆਇਨ ਕੀਤਾ, ਠੀਕ ਹੈ, ਔਰ ਉਹ ਸੱਜਣ ਘਪਲਾ ਕਰ ਗਏ ਲੱਖਾਂ ਰੁਪਏ ਦਾ ਘਪਲਾ ਕਰ ਗਏ। ਨਤੀਜਾ ਉਹਨਾਂ ਨੂੰ ਕੱਢਣਾ ਹੀ ਪਿਆ ਇਹਨਾਂ ਨੂੰ ਮਜਬੂਰੀ 'ਚ, ਔਰ ਅੱਜ 4 ਸਾਲ ਤੋਂ ਉਹ ਪੋਸਟ ਵੇਕੈਂਟ ਹੈ। ਤੁਹਾਨੂੰ ਦੁਬਾਰਾ ਅਪਰੋਚ ਨਹੀਂ ਕੀਤੀ ਉਹਨਾਂ ਨੇ? ਕੀਤਾ ਜੀ, ਮੈਂ ਅਪਰੋਚ ਕੀਤਾ ਉਹਨਾਂ ਨੂੰ। ਮੈਂ ਕਿਹਾ ਜੀ ਆਈ ਵਾਂਟ ਟੂ ਆਫਰ ਮਾਈ ਸਰਵਿਸਿਜ਼ ਅਤੇ ਵੋਲੰਟਰੀ ਸਰਵਿਸਿਜ਼ ਵਿਦਆਊਟ ਮਨੀ। ਹਾਂ, ਵੋਲੰਟਰੀ। ਤੋ ਉਹਨਾਂ ਨੇ ਐਡਮਿਨਿਸਟ੍ਰੇਸ਼ਨ 'ਚ ਗੱਲ ਕੀਤੀ, ਤੋ ਆਈ ਗੋਟ ਨੋ, ਓਵਰ ਏਜ,
मैं कहा सर थिंक अबाउट द एक्सपीरियंस एंड सिंस आई एम अवेयर ऑफ माई ड्यूटीज़ सो आई कैन बी हेल्पफुल ਈਵਨ ਨਾਓ। ਸਰ ਅਗਰ ਤੁਸੀਂ ਹਸਪੀਟਲਸ ਨੂੰ ਰਿਪਰੈਜ਼ੈਂਟ ਕਰਦੇ ਹੋ, ਜਿੱਦਾਂ ਸਾਡਾ ਵੀ ਕੰਮ NGO ਦਾ ਹਸਪੀਟਲਸ ਨਾਲ ਰਿਲੇਟਡ ਹੈ, ਹਸਪੀਟਲ ਚੱਲਦਾ ਕਿਵੇਂ ਹੈ? ਉਹ ਆਪਣੀ ਜਗ੍ਹਾ ਕਹਿੰਦੇ ਨੇ ਸਾਡੇ ਖਰਚੇ ਬੜੇ ਨੇ, ਲੋਕ ਰੋਂਦੇ ਨੇ ਕਿ ਇੰਨੇ ਪੈਸੇ ਹੜਪ ਜਾਂਦੇ ਨੇ। ਹਾਂਜੀ, ਕੀ ਚੱਕਰ ਕੀ ਹੈ ਫਿਰ, ਤੁਸੀਂ ਸਮਝਾਓ ਸਾਰਾ। ਚੱਕਰ ਇਹੀ ਹੈ ਜੀ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਅੱਛਾ ਸੋ ਫਾਰ ਐਜ਼ CMC ਇਜ਼ ਕੰਸਰਨ 65 ਕੰਟਰੀਜ਼ 65 ਕੰਟਰੀਜ਼ ਦੇ ਚਰਚ ਜਿਹੜੇ ਆ ਉਹ ਇਹਨੂੰ ਡੋਨੇਸ਼ਨ ਭੇਜਦੇ ਨੇ। 65 ਕੰਟਰੀਜ਼ ਦੇ ਚਰਚ ਇਹਨੂੰ ਡੋਨੇਸ਼ਨ ਭੇਜਦੇ ਨੇ ਤਾਂ ਇਹਦੇ ਖਰਚੇ ਮੀਟ ਹੁੰਦੇ ਨੇ। ਇਹ ਵੈਸੇ ਆਪਣੇ ਖਰਚੇ ਤੇ ਨਹੀਂ ਚੱਲ ਰਿਹਾ ਇਸ ਟਾਈਮ, ਕਦੀ ਵੀ ਨਹੀਂ ਛੱਡਿਆ, ਹਮੇਸ਼ਾ ਫੌੜੀਆਂ ਤੇ ਹੀ ਰਿਹਾ, ਡੋਨੇਸ਼ਨ ਤੇ ਹੀ ਚੱਲਿਆ। ਹਾਂ, ਉਹ ਕਿਉਂ ਸਰ? ਖਰਚਾ ਤਾਂ ਪੂਰਾ ਲੈਂਦੇ ਨੇ ਪੇਸ਼ੈਂਟ ਦਾ। ਦੇਖੋ ਨਾ ਸਵਾਲ ਇਹ ਹੈ ਕਿ ਕੋਈ ਵੀ ਇਨਸਾਨ, ਹੁਣ ਮੈਨੂੰ ਤੁਸੀਂ ਗੇਜਾ ਪਾ ਦਿਓ, ਠੀਕ ਹੈ, ਕੋਈ ਵੀ ਇਲਤ ਪਾ ਦਿਓ ਮੈਨੂੰ, ਤਾਂ ਮੈਂ ਵੀ ਉਹਦਾ ਆਦੀ ਹੋ ਜਾਊਂਗਾ, ठीक है, नतीजा मैं आप मेहनत करने हट जाऊँगा। बिल्कुल सही गल, ठीक है। तो अंग्रेज़ां ने जदों साडे हिंदुस्तान से राज करना सी तो वो साडे जिन्ने प्रिंस और किंग सीगे उन्हां नूं सद के अपने नाल दारू पिआंदे सीगे, पार्टीज़ करदे सी, डांस पार्टीज़ हुंदियां सीगियां, ठीक है। इस तरीके नाल उन्हां नूं आदी कर लिया फॉरन दे दारू पीण का। नतीजा वो हौली हौली हैबिचुअल हो गए, ठीक है, और इन्हां दे इन्फ्लुएंस आ गए, ਤਾਂ ਹੀ ਰਾਜ ਹੋਇਆ है, ਤਾਂ ਹੀ ਰਾਜ ਹੋਇਆ ਸਾਡੇ ਤੇ। हाँ हाँ होया। और ये डिवाइड एंड रूल ਤਾਂ ਉਹਨਾਂ ਦਾ ਹਮੇਸ਼ਾ ਦਾ ਹੀ ਅਸੂਲ ਸੀਗਾ, ਕੋਈ ਨਵੀਂ ਗੱਲ ਨਹੀਂ, ਉਹਨਾਂ ਦਾ ਰੂਲ ਹੀ ਇਹੀ ਸੀਗਾ। ਅਦਰਵਾਈਜ਼ ਈਸਟ ਇੰਡੀਆ ਕੰਪਨੀ ਆਈ ਤਾਂ ਐਜ਼ ਏ ਬਿਜ਼ਨਸ ਕਰਨ ਆਈ ਸੀ, ਬਿਲਕੁਲ, ਠੀਕ ਹੈ। ਔਰ ਜਿਹੜਾ ਪਹਿਲਾ ਇਹਨਾਂ ਦਾ ਲਾਰਡ ਕੀ ਸੀਗਾ ਉਹਦਾ ਨਾਮ, ਪਹਿਲਾ ਲਾਰਡ ਰੂਲਰ ਨਹੀਂ, ਹਾਂ ਉਹੀ ਜਿਹਨੂੰ ਲਾਰਡ ਦੀ ਉਪਾਧੀ ਦਿੱਤੀ ਗਈ, ਪਹਿਲਾ, ਸਭ ਨਾਲੋਂ ਪਹਿਲਾ। ਹਾਲਾਂਕਿ ਹੀ ਵਾਜ਼ ਓਨਲੀ ਏ ਕਾਰਪੋਰਲ, 2 ਫੀਤੀਆਂ ਲੱਗੀਆਂ ਹੋਈਆਂ ਸੀ ਉਹਦੇ, ਠੀਕ ਹੈ, ਐਂਡ ਹੀ ਵਾਜ਼ ਐਨ ਆਰਮੀ, ਠੀਕ। ਅਤੇ ਹੋਇਆ ਇਹ ਕਿ ਪੋਰਟ ਦੇ ਲਾਗੇ ਆ ਕੇ ਉਸ ਜ਼ਮਾਨੇ 'ਚ ਉਹ ਹੁੰਦੇ ਸੀਗੇ ਜਹਾਜ਼ ਜਿਹੜੇ ਆ ਉਹ ਬਾਜ਼ਬਾਨਾਂ ਨਾਲ ਚੱਲਦੇ ਸੀ, ਠੀਕ ਹੈ। ਤਾਂ ਉਹ ਇੱਕ ਬੜਾ ਮਜ਼ਬੂਤ ਬਾਂਸ ਹੁੰਦਾ ਸੀਗਾ ਜਿਹਦੇ ਸਹਾਰੇ ਉਹਨੂੰ ਡਾਇਰੈਕਸ਼ਨ ਚੇਂਜ ਕਰਨੀ ਹੈ, ਜੋ ਵੀ ਕਰਨਾ ਹੈ। ਤਾਂ ਉਹ ਬਾਂਸ ਹੀ ਵਿੱਚੋਂ ਟੁੱਟ ਗਿਆ। ਹੁਣ ਐਵਰੀਬੋਡੀ ਨਿਊ कि हुण मौत ही है, समझे। एंड दिस फेलो वॉज द ओनली करेजियस वन कि जेड़ा चुप करके ऊपर चढ़िया, सारिया ने इनू मना किया, कहते तू मर, कहना उदा भी तो मर ही जाना, तो आप क्यों ना कोशिश कर लीए। तो वो कोशिश करन दे विच वो कामयाब हो गया, समझे। वो जिवें ना किवें उन्हें फड़ लिया दूजा पोर्शन और फड़ के उन्होंने चंगी तरह बन लिया। नतीजा एवरीबॉडी वॉज सेफ। तो सारिया ने ये कहा कि हुण तू साडा कैप्टन है, तू साडा कैप्टन है अज तो, क्योंकि तू साडी जान बचाई। एंड ही बिकेम ए VIP उस इंसीडेंट के बाद। और नतीजा उस दे बाद वो सज्जन, क्योंकि आए तो ये बंदूकां सप्लाई करन सी, ठीक है। तो ये करदे की सीगे, एक राजे नूं, अच्छा साड़ियाँ स्टेटां आपस च लड़दियां रहिंदियां सी, जिवें अज लड़दियां, हाँ, उदों भी यही जमाना सीगा कि लड़दे ही रहना आपस च। तो एक पार्टी नूं इन्हां ने सपोर्ट करना कि असीं ते तुहाडे नाल हां, असीं तुहानूं गन्स भी देवांगे, इहदी ट्रेनिंग भी देवांगे और असी तुहाडे नाल लड़ांगे भी, ठीक है। नतीजा कि इन्हां दे मॉडर्न वैपन्स की वजह नाल जदों जित जांदा सी, उहदे बाद उहनूं कहंदे सी, कहंदे बई ठीक है हुण तू अद्धा राज सानूं दे दे, अद्धा राज हुण असी, ठीक है, क्योंकि साडी वजह नाल जिते हैं, ठीक है। वो भी ना नहीं सी करदे। तो इस तरीके नाल ये हिंदुस्तान च एंटर कीते,
ਠੀਕ ਹੈ। ਹੌਲੀ ਹੌਲੀ ਇੱਕ ਪਹਿਲਾਂ ਲੱਭਦੇ ਹੁੰਦੇ ਸੀ ਕਿ ਕਿਹਦੇ ਨਾਲ ਖੁੰਦਕ ਹੈ, ਔਰ ਸਾਡੇ ਬੰਦਿਆਂ ਨੂੰ ਬੇਵਕੂਫ ਬਣਾ ਕੇ ਉਹਦਾ ਐਡਵਾਂਟੇਜ ਇਹ ਲੈ ਜਾਂਦੇ ਸੀ। ਸਰ ਤੁਸੀਂ ਖੁਸ਼ ਹੋ ਜ਼ਿੰਦਗੀ 'ਚ ਆਪਣੀ ਅੱਜ ਕੱਲ੍ਹ? ਨਹੀਂ, ਜੋ ਸਰ ਦੇਖੋ ਅਰਜ਼ ਇਹ ਹੈ, ਮੈਂ 60 ਸਾਲ ਦਾ ਸੀ ਜਦੋਂ ਮੇਰੇ ਮਦਰ ਐਕਸਪਾਇਰ ਹੋਏ, 60 ਸਾਲ ਦਾ। ਔਰ ਉਹਦੇ ਬਾਅਦ ਮੇਰੇ ਬੱਚੇ ਔਰ बीवी ਮੇਰੇ 'ਤੇ ਹਾਵੀ ਹੋ ਗਏ, बीवी ਬੱਚੇ ਹਾਵੀ ਹੋ ਗਏ। ਮੈਂ ਫੋਟੋਆਂ ਲੈ ਕੇ ਆਇਆ, ਹੋ ਸਕਦਾ ਤੁਸੀਂ ਮੇਰੇ ਬੱਚਿਆਂ ਨੂੰ ਪਛਾਣਦੇ ਵੀ ਹੋ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਤੁਹਾਡਾ ਸਰਕਲ ਬਹੁਤ ਹੈ, ਇਸ ਕਰਕੇ ਹੋ ਸਕਦਾ ਕਿ ਤੁਸੀਂ ਪਛਾਣਦੇ ਹੋ। ਲੇਕਿਨ ਹੋਇਆ ਇਹ ਕਿ ਉਹਨਾਂ ਨੇ ਮਾਰਕੁੱਟ ਸ਼ੁਰੂ ਕਰਤੀ ਮੇਰੇ ਨਾਲ, ਪਿਓ ਨਾਲ ਮਾਰਕੁੱਟ ਸ਼ੁਰੂ। ਅੱਛਾ, ਸਾਡੇ ਪਰਿਵਾਰ 'ਚ ਅਸੀਂ ਪਿਓਰ ਵੈਜ ਔਰ ਪਿਓਰ ਵੈਸ਼ਨੋ, ਪਿਓਰ ਸੂਫੀ, ਕਦੀ ਦਾਰੂ ਨਹੀਂ ਸਾਡੇ ਘਰ 'ਚ ਆਉਂਦੀ ਸੀ ਔਰ ਕਦੀ ਕੋਈ ਨੌਨ ਵੈਜ ਨਹੀਂ ਸੀ ਆਉਂਦਾ। ਲੇਕਿਨ ਮਦਰ ਉਹਨਾਂ ਦੀ ਵਾਈਫ ਬਗੈਰ ਮੈਨੂੰ ਦੱਸੇ ਜਾਂ ਪੁੱਛੇ ਉਹ ਪੋਲੀਟਿਕਸ ਜੁਆਇਨ ਕਰ ਗਈ, ਬਗੈਰ ਦੱਸੇ ਔਰ ਪੁੱਛੇ। ਉਹਦੀ ਤੁਹਾਨੂੰ ਪ੍ਰੋਬਲਮ ਹੋਈ? ਬਹੁਤ ਜ਼ਬਰਦਸਤੀ। ਉਹਨੇ ਪੋਲੀਟਿਕਸ ਘਰ ਹੀ ਇਸਤੇਮਾਲ ਕਰਤੀ, ਸਾਰੀ ਪੋਲੀਟਿਕਸ ਉਹਨੇ ਘਰੇ ਹੀ ਇਸਤੇਮਾਲ ਕੀਤੀ। ਅੱਛਾ, ਪੋਲੀਟਿਕਸ ਬਾਹਰ ਜੁਆਇਨ ਕੀਤੀ, ਖੇਲ ਘਰੇ ਘਰੇ ਖੇਡਿਆ। ਔਰ ਕਿਉਂਕਿ ਮੈਂ ਰਿਸਰਚ ਓਰੀਐਂਟਡ ਹਾਂ, ਰਿਸਰਚ ਓਰੀਐਂਟਡ ਹੋਣ ਕਰਕੇ ਮੈਂ ਬਕਾਇਦਾ ਜਿਹੜਾ ਵੀ ਕੋਈ ਦੋਸਤ, ਜਿਵੇਂ ਹੁਣ ਤੁਸੀਂ ਮਿਲੇ, ਤਾਂ ਮੈਂ ਹਰ ਕਿਸੇ ਨੂੰ ਇਹ ਪੁੱਛਦਾ ਸੀ ਕਿ ਯਾਰ ਕਿਸੇ ਪਾਰਟੀ ਦੀ ਕੋਈ ਲੀਡਰ ਤੇਰੀ ਵਾਕਫ ਹੈ? ਉਹਨੇ ਕਹਿਣਾ ਕੰਮ ਦੱਸੋ। ਮੈਂ ਕਿਹਾ ਕੰਮ ਕੁਛ ਨਹੀਂ, ਆਪਾਂ ਸਿਰਫ ਉਹਦੇ ਘਰ ਚਾਹ ਪੀ ਕੇ ਆਉਣੀ ਹੈ, ਦੈਟਸ ਇਟ, ਬਸ ਇੰਨਾ ਕੀ ਪਰਪਸ ਹੈ। ਤਾਂ ਉਹ ਅਕਸਰ ਮੰਨ ਜਾਂਦੇ ਸੀਗੇ, ਠੀਕ ਹੈ, ਉਹ ਨਾਲ ਲੈ ਜਾਂਦੇ। ਮੈਂ ਸਿਰਫ ਉੱਥੇ ਓਬਜ਼ਰਵ ਕਰਨ ਜਾਂਦਾ ਸੀ ਕਿ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਦਾ ਕੀ ਹਾਲ ਹੈ, ਕਿਸ ਹਾਲ 'ਚ ਰਹਿ ਰਹੇ ਨੇ। ਵੈਰੀ ਡੀਪ। ਹਾਂ, ਤਾਂ ਮੈਂ ਜਾ ਕੇ ਇਸ ਨਤੀਜੇ 'ਤੇ ਪਹੁੰਚਿਆ ਕਿ ਪਹਿਲੇ ਹੀ ਜਿਹਦੇ ਲੈ ਕੇ ਗਏ, ਸ਼ਾਇਦ ਤੁਸੀਂ ਉਹਦਾ ਨਾਂ ਵੀ ਜਾਣਦੇ ਹੋ, ਵੀਨਾ ਸੋਪਤੀ। ਵੀਨਾ ਸੋਪਤੀ ਕਹਿੰਦੀ ਕਹਾਉਂਦੀ ਇੱਕ ਮਹਿਲਾ ਕਾਂਗਰਸ ਸੀ, ਤਾਂ ਉਹਨੇ ਹੀ ਮੇਰੀ ਵਾਈਫ ਨੂੰ ਵੀ ਕਾਂਗਰਸ ਜੁਆਇਨ ਕਰਾਤੀ। ਹਾਂ, ਉਹਦੇ ਰਾਹੀਂ ਇਹ ਸਭ ਕੁਛ ਹੋਇਆ। ਤਾਂ ਇਸ ਕਰਕੇ ਉਹਦਾ ਹਸਬੈਂਡ ਬੈਂਕ ਮੈਨੇਜਰ ਸੀ ਔਰ ਉਹ ਮੇਰਾ ਕਲਾਸ ਫੈਲੋ ਸੀ। ਕਨੈਕਸ਼ਨ ਸੀ। ਹਾਂ, ਫੈਮਿਲੀ ਫਰੈਂਡਸ। ਹਾਂ ਜੀ। ਇਹ ਗਿਆ 'ਤੇ ਪਤਾ ਲੱਗਾ, ਜਦ ਅਸੀਂ ਇੱਕ ਦੂਜੇ ਨੂੰ ਪਛਾਣਿਆ। ਅੱਛਾ, ਗਏ ਤਾਂ ਵੀਨਾ ਸੋਪਤੀ ਦੇ ਘਰ ਸੀ, ਪਰ ਜਦ ਉਹਦਾ ਹਸਬੈਂਡ ਅਤੇ ਵੀਨਾ ਸੋਪਤੀ ਨੇ ਇਹ ਕਿਹਾ ਕਿ ਤੁਸੀਂ ਚਾਹ ਬਣਾ ਲਿਆਓ, ਹਸਬੈਂਡ ਦੀ ਡਿਊਟੀ ਲੱਗੀ ਕਿ ਚਾਹ ਬਣਾ ਲਿਆਓ। ਉਹ ਵਿਚਾਰਾ ਟਰੇ ਸਜਾ ਕੇ ਮੈਨੇਜਰ ਸਾਹਿਬ ਚਾਹ ਲੈ ਕੇ ਆਏ। ਅਜੇ ਚਾਹ ਸਹੀ ਢੰਗ ਨਾਲ ਉਹਨੇ ਸਿਪ ਵੀ ਨਹੀਂ ਕੀਤੀ, ਕਹਿੰਦੀ ਆਹ ਚਾਹ ਬਣਾਈ ਹੈ। ਉਹਨਾਂ ਦੀ ਵਾਈਫ ਕਹਿੰਦੇ? ਹਾਂ। ਬੜੀ ਉਹਨੂੰ ਡਾਂਟ ਪਈ, ਕਹਿੰਦੇ ਆਹ ਚਾਹ ਬਣਾਈ ਹੈ, ਤੈਨੂੰ ਤਾਂ ਚਾਹ ਬਣਾਉਣੀ ਵੀ ਨਹੀਂ ਆਉਂਦੀ, ਸਮਝਿਆ। ਮੈਨੂੰ ਕਹਿੰਦੇ ਅੱਜ ਸਾਡੇ ਮੇਡ ਜਿਹੜੀ ਹੈ ਛੁੱਟੀ 'ਤੇ ਹੈ, ਇਸ ਕਰਕੇ ਇਹਨਾਂ ਨੂੰ ਕਹਿਣਾ ਪਿਆ ਵੀ ਮੇਡ ਛੁੱਟੀ 'ਤੇ ਹੈ ਤਾਂ ਉਹਦੀ ਜਗ੍ਹਾ ਕਿਆ ਹਸਬੈਂਡ ਨੂੰ ਕਹੋਗੇ ਚਾਹ ਬਣਾ, ਵੀ ਤੁਸੀਂ ਆਪ ਉੱਠ ਕੇ ਕਿਉਂ ਨਹੀਂ ਬਣਾਉਂਦੇ। ਫੈਮਿਨਿਜ਼ਮ ਨੂੰ ਸਪੋਰਟ ਨਹੀਂ ਕਰਦੇ ਸਰ ਤੁਸੀਂ, ਹੈ ਨਾ? ਨਾ, ਮੈਂ ਬਿਲਕੁਲ ਨਹੀਂ ਕਰਦਾ। ਤੁਸੀਂ ਫੈਮਿਨਿਜ਼ਮ ਦੇ ਖਿਲਾਫ ਹੋ? ਹਾਂ, ਬਿਲਕੁਲ। ਮੈਨੂੰ ਹਾਲਾਤਾਂ ਨੇ ਬਣਾਤਾ। ਤੁਸੀਂ ਇਹ ਨਹੀਂ ਸਮਝਦੇ ਕਿ ਜੇ ਇੱਕ ਔਰਤ ਚਾਹ ਬਣਾਉਣ ਦੀ ਡਿਊਟੀ ਕਰ ਸਕਦੀ ਹੈ ਤਾਂ ਇੱਕ ਮੇਲ ਵੀ ਕਰ ਸਕਦਾ ਹੈ, ਪਰ ਉਹਨੂੰ ਕੋਈ ਐਨਕਰੇਜਮੈਂਟ ਤਾਂ ਮਿਲੇ। ਬਾਹਰਲੇ ਮੁਲਕਾਂ 'ਚ ਤੁਹਾਨੂੰ ਪਤਾ ਡਿਸ਼ ਵਾਸ਼ਿੰਗ ਹਸਬੈਂਡ ਨੂੰ ਹੀ ਕਰਨੀ ਪੈਂਦੀ ਹੈ, ਬਰਤਨ ਉਹਨੂੰ ਧੋਣੇ ਪੈਂਦੇ ਆ ਤਾਂ ਉਹਨੂੰ ਰੋਟੀ ਮਿਲਦੀ ਹੈ ਬਾਹਰਲੇ ਮੁਲਕਾਂ 'ਚ। ਐਸੀ ਗੱਲ ਨਹੀਂ ਹੈ, ਇਟਸ ਗੁੱਡ ਥਿੰਗ। ਲੇਕਿਨ ਸਮੱਸਿਆ ਇਹ ਹੈ ਕਿ ਉਹਨੂੰ ਐਨਕਰੇਜਮੈਂਟ ਤਾਂ ਮਿਲੇ, ਨਾਲੇ ਤਾਂ ਉਹਨੇ ਚਾਹ ਬਣਾਈ, ਨਾਲੇ ਉਹਨੇ ਟਰੇ ਸਰਵ ਕੀਤੀ, ਨਾਲੇ ਉਹਨੂੰ ਛਿੱਤਰ ਪਏ ਮੇਰੇ ਸਾਹਮਣੇ। ਇਮੈਜਨ ਕਰੋ। ਇਹ ਚੀਜ਼ ਤੁਹਾਡੇ ਦਿਲ 'ਤੇ ਲੱਗ ਗਈ? ਮੇਰੇ ਬਹੁਤ ਲੱਗੀ, ਕਿਉਂਕਿ ਮੇਰਾ ਕਲਾਸ ਫੈਲੋ ਸੀ। ਤੁਹਾਨੂੰ ਲੱਗ ਰਿਹਾ ਸੀ ਕਿ ਅਗਲੀ ਚਾਹ ਦੀ ਟਰੇ ਮੈਂ ਫੜੀ ਹੋਏਗੀ? ਨਹੀਂ, ਮੈਂ ਦੱਸਿਆ, ਮੈਂ ਕਿਹਾ ਯਾਰ ਇਹ ਕਿਆ ਉਹਨੂੰ ਇਨਸਲਟ, ਮਤਲਬ ਹਿਊਮਿਲੀਏਟ ਕਰ ਰਹੀ ਹੈ, ਉਹਨੂੰ ਨੀਵਾਂ ਦਿਖਾ ਰਹੀ ਹੈ। ਠੀਕ ਹੈ, ਮੈਂ ਕਿਹਾ ਕੋਈ ਗੱਲ ਨਹੀਂ। ਅੱਛਾ, ਉਹਦੇ ਬਾਅਦ ਉੱਥੋਂ ਅਸੀਂ ਉੱਠੇ ਅਤੇ ਉਸੇ ਹੀ ਦੋਸਤ ਨੂੰ ਮੈਂ ਫਿਰ ਕਿਹਾ, ਮੈਂ ਕਿਹਾ ਯਾਰ ਹੋਰ ਕਿਸੇ ਪਾਰਟੀ ਦੀ? ਕਹਿੰਦਾ ਹਾਂਜੀ, ਅਕਾਲੀ ਜਿਹੜੇ ਹੈਗੀਆਂ ਕੀ ਕਹਾਣੀਆਂ ਉਹਨਾਂ ਦੇ, ਕੋਈ ਵੀ ABC ਹਾਂ ਵਰਕਰ ਹੋਣਗੇ। ਹਾਂ, ਕਹਿੰਦੇ ਉਹ ਉੱਥੇ ਲੈ ਚੱਲਦੇ ਹਾਂ। ਮੈਂ ਕਿਹਾ ਜ਼ਰੂਰ। ਮੈਂ ਉੱਥੇ ਲੈ ਗਏ। ਅੱਛਾ, ਉਹ ਪਿੰਡ 'ਚ ਸੀ,
ਅਕਾਲੀ ਦਲ ਅਕਾਲੀ ਮੋਰਚਾ ਤੋਂ ਉਹਨਾਂ ਦੀ ਲੇਡੀਜ਼ ਤੋਂ ਉਹ ਡਾਈਵੋਰਸੀ ਸੀਗੀ ਤੋਂ ਘਰ ਰਹਿੰਦੀ ਹੁੰਦੀ ਸੀ, ਕੁੜੀਆਂ ਸੀ ਉਹਦੀਆਂ ਜਵਾਨ, ਅਤੇ ਬੜੇ ਮੇਰੇ ਨਾਲ ਬੜੇ ਘੁਲ ਮਿਲ ਕੇ ਉਹਨਾਂ ਨੇ ਗੱਲਾਂ ਕੀਤੀਆਂ ਜੀ। ਠੀਕ ਹੈ, ਬੜਾ ਚੰਗਾ ਲੱਗਾ ਮੈਨੂੰ ਕਿ ਯਾਰ ਇਹ ਬਿਹੇਵੀਅਰ ਤਾਂ ਕਮ ਸੇ ਕਮ ਸਹੀ ਹੈ। ਲੇਕਿਨ ਛੇਤੀ ਹੀ ਮੈਨੂੰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ, ਹਨੇਰਾ ਹੋ ਗਿਆ ਸੀ, ਤੋ ਮੈਨੂੰ ਕਹਿੰਦੇ ਜੀ ਤੁਸੀਂ ਇੱਥੇ ਹੀ ਸੌਂ ਜਾਓ, ਸਮਝੇ। ਸਾਨੂੰ ਬੈੱਡ ਵੀ ਦੇ ਦਿੱਤਾ ਗਿਆ ਕਮਰੇ 'ਚ ਅਲੱਗ, ਤੋ ਮੈਂ ਉੱਥੇ ਹੀ ਸੁੱਤਾ, ਉੱਥੇ ਹੀ ਇਸ਼ਨਾਨ ਕੀਤੇ, ਉੱਥੇ ਹੀ ਸਵੇਰੇ ਬ੍ਰੇਕਫਾਸਟ ਕਰਕੇ ਮੈਂ ਵਾਪਸ ਆਇਆ। ਫਰੈਂਡ ਤੁਹਾਡਾ ਨਾਲ ਹੀ ਸੀ? ਨਾ, ਆਈ ਵਾਜ਼ ਆਲ ਅਲੋਨ। ਉਹ ਛੱਡਿਆ ਆਇਆ ਸੀ ਮੈਨੂੰ, ਸਪੋਰਟ ਕਰੇ ਆਇਆ ਸੀ, ਮਹਿੰਦਰ ਕੌਰ ਉਹਦਾ ਨਾਂ ਸੀ। ਠੀਕ ਹੈ, ਤੋ ਹੈਰਾਨੀ ਦੀ ਗੱਲ ਦੇਖੋ ਕਿ ਇੱਕ ਸਾਡੇ ਵਕੀਲ ਸਾਹਿਬ, ਉਹ ਵੀ MLA ਸੀ ਜੀ, MLA ਵਕੀਲ ਸਾਹਿਬ ਸੀਗੇ। ਤੋ ਉਹ ਸੱਜਣ ਨੇ ਕੁਝ ਦਿਨਾਂ ਬਾਅਦ ਮੈਂ ਗਿਆ ਅਤੇ ਮੈਨੂੰ ਇਹ ਪਤਾ ਲੱਗਿਆ ਕਿ ਉਹ ਇਹਨੂੰ ਭਜਾ ਕੇ ਲੈ ਗਿਆ। ਅੱਛਾ, ਉਹ ਲੇਡੀ ਨੂੰ? ਹਾਂ। ਅੱਛਾ, ਭਜਾ ਕੇ ਲੈ ਗਿਆ। ਮੌਜੂਦਾ MLA? ਹਾਂ। ਤੇ ਉਹ ਮੈਰਿਡ ਸੀ ਕਿ ਅਨਮੈਰਿਡ ਸੀ? ਨਹੀਂ, ਉਹ ਹਾਂ ਮੈਰਿਡ ਸੀ। ਮੈਰਿਡ ਮੈਨ? ਹਾਂ। ਭਜਾ ਕੇ ਲੈ ਗਿਆ ਮੈਰਿਡ ਵੂਮਨ? ਹਾਂ, ਮੈਰਿਡ ਵੂਮਨ। ਠੀਕ ਹੈ, ਤੋ ਇਹ ਜਦ ਇਹਨਾਂ ਦੀਆਂ ਹਰਕਤਾਂ ਵੇਖਣ 'ਚ ਆਈਆਂ, ਤੁਹਾਨੂੰ ਵੀ ਇਸ ਚੰਗੀ ਤਰ੍ਹਾਂ ਪਤਾ ਹੈ ਕਿ ਨਾਰਾਇਣ ਦੱਤ ਤਿਵਾਰੀ, ਉਹਦਾ ਕੇਸ ਤਾਂ ਬਹੁਤ ਮਸ਼ਹੂਰ ਸੀ ਜੀ। ਉਹ UP ਦਾ CM ਸੀਗਾ ਕਾਂਗਰਸ ਦਾ, ਔਰ ਉਹਦਾ ਕੇਸ ਬਹੁਤ ਹਾਈਲਾਈਟ ਹੋਇਆ ਕਿ ਉਹਦੀ ਮਾਂ ਨੇ ਉਹਨੂੰ ਦੱਸਤਾ ਕਿ ਨਾਰਾਇਣ ਦੱਤ ਤਿਵਾਰੀ ਤੇਰਾ ਪਿਓ ਹੈ। ਉਹ ਤਾਂ ਜਾ ਪਹੁੰਚਿਆ ਕਿ ਮੈਂ ਇੱਕ CM ਦਾ ਬੇਟਾ। ਉਹਨੇ ਜਦੋਂ ਹੀ ਜਾ ਕੇ ਆਪਣਾ ਕਲੇਮ ਅਸਰਟ ਕੀਤਾ ਅਤੇ ਉਹ ਕਹਿੰਦਾ ਨਾ ਜੀ, ਇਟਸ ਨਾਟ ਸੋ। ਤੋ ਨਤੀਜਾ ਡਿਨਾਈ ਕੀਤਾ। ਉਹ ਡਿਨਾਈ ਕਰਨ 'ਤੇ ਉਹਨੇ ਅਪਲਾਈ ਕਰਤਾ ਕਿ DNA ਟੈਸਟ ਕਰਾ ਲਓ। ਹੁਣ DNA ਟੈਸਟ ਤੋਂ ਉਹ ਭੱਜਣ, ਤਿਵਾਰੀ ਸਾਹਿਬ ਭੱਜਣ। ਅਖੀਰ ਸਾਲ 6 ਮਹੀਨੇ ਦੇ ਬਾਅਦ ਉਹ ਅਲਟੀਮੇਟਲੀ ਮੰਨੇ ਹੀ ਮੰਨੇ ਕਿ ਹਾਂਜੀ ਇਹ ਮੇਰਾ ਹੀ ਮੁੰਡਾ ਹੈ। ਠੀਕ ਹੈ, ਫਿਰ ਉਹਨੂੰ ਪਿਆਰ ਪਲੋਸ ਕੇ ਉਹਨੂੰ ਜੋ ਦੇਣਾ ਸੀ ਉਹਨੇ ਦਿੱਤਾ, ਉਹਨੂੰ ਖੁਸ਼ ਕਰ ਲਿਆ। ਤੋ ਯਾਨੀ ਸਾਡੇ, ਅੱਛਾ ਤੁਹਾਨੂੰ ਵੀ ਪਤਾ ਹੈ ਕਿ ਪਾਰਟੀਸ਼ਨ ਦੀ ਗੱਲ ਹੋ ਰਹੀ ਸੀਗੀ ਕਿ ਮਾਊਂਟ ਬੈਟਨ, ਦ ਲਾਸਟ ਵਾਇਸਰਾਏ ਆਫ ਇੰਡੀਆ, ਹੀ ਨਿਊ ਕਿ ਆਕਸਫੋਰਡ ਦੇ ਵਿੱਚ ਦੇ ਵਰ ਕਲਾਸ ਫੈਲੋਜ਼ ਐਂਡ ਦੇ ਵਰ ਗੁੱਡ ਫਰੈਂਡਸ। ਠੀਕ ਹੈ, ਇਸ ਕਰਕੇ ਲਾਰਡ ਮਾਊਂਟ ਬੈਟਨ ਨੇ ਲੇਡੀ ਮਾਊਂਟ ਬੈਟਨ ਨੂੰ ਇਕੱਲਿਆਂ ਭੇਜਿਆ ਕਿ ਤੂੰ ਜਾ ਕੇ ਨਹਿਰੂ ਨੂੰ ਮਨਾ ਕਿ ਪਾਰਟੀਸ਼ਨ ਇਜ਼ ਦ ਓਨਲੀ ਸੋਲਿਊਸ਼ਨ। ਹਿਸਟਰੀ ਦੇ ਰਿਕਾਰਡ 'ਚ ਹੈ ਕਿ ਸ਼ੀ ਸਟੇਡ ਵਿਦ ਨਹਿਰੂ ਓਵਰਨਾਈਟ, ਔਰ ਉਹਦੇ ਬਾਅਦ ਨੈਕਸਟ ਮੋਰਨਿੰਗ ਹੀ ਇਮੀਡੀਏਟਲੀ ਰਸ਼ਡ ਟੂ ਮਹਾਤਮਾ ਗਾਂਧੀ। ਉਹ ਜਾ ਕੇ ਕੀ ਕਿਹਾ ਕਿ ਜੀ ਦੇਅਰ ਇਜ਼ ਨੋ ਅਦਰ ਸੋਲਿਊਸ਼ਨ ਐਕਸੈਪਟ ਦ ਪਾਰਟੀਸ਼ਨ। ਮਹਾਤਮਾ ਗਾਂਧੀ ਦਾ ਜੋ ਅਸੂਲ ਸੀਗਾ, ਉਹਦੇ ਬਾਅਦ ਉਹਨੇ ਨਾ ਤਾਂ ਜਵਾਬ ਦਿੱਤਾ, ਨਾ ਹਾਂ ਕੀਤੀ, ਨਾ ਕੀਤੀ, ਉਹ ਮੌਨਦਾਰ ਲਿਆ ਉਹਨੇ। ਠੀਕ ਹੈ, ਔਰ ਨਤੀਜਾ ਉਹ ਪਾਰਟੀਸ਼ਨ ਹੋ ਗਿਆ। ਆਪਾਂ ਇਹ ਕਹਿੰਦੇ ਹਾਂ ਕਿ ਅਹਿੰਸਾ ਨਾਲ ਸਾਨੂੰ ਆਜ਼ਾਦੀ ਮਿਲੀ। ਤੁਹਾਨੂੰ ਇਹ ਪਤਾ ਕਿ ਹਿੰਦੁਸਤਾਨ ਪਾਕਿਸਤਾਨ ਬਣਨ 'ਚ ਕਤਲੇਆਮ ਜਿਹੜੀ ਹੋਈ ਸੀ, ਉਹਦੇ ਵਿੱਚ ਕਰੀਬ 2-2.5 ਲੱਖ ਬੰਦਾ, ਲੇਡੀਜ਼, ਬੱਚੇ, ਉਹ ਮਾਰੇ ਗਏ ਸੀ। ਫਿਲਮ 'ਚ ਦੇਖ ਕੇ ਪਤਾ ਲੱਗਿਆ ਸੀ, ਗਦਰ ਵਰਗੀ ਫਿਲਮ 'ਚ। ਠੀਕ ਹੈ, ਔਰ ਇਹਦੇ ਇਲਾਵਾ ਉੱਥੋਂ ਮਿਸ਼ਨਰੀਜ਼ ਜਿਹੜੇ ਹੈ, ਈਸਾਈ ਮਿਸ਼ਨਰੀਜ਼, ਉਹਨਾਂ ਨੇ ਉੱਥੋਂ ਅਨਾਥ ਬੱਚੇ ਇਕੱਠੇ ਕੀਤੇ, ਟ੍ਰੇਨ 'ਚ ਇੱਕ ਬੋਗੀ ਦੇ ਵਿੱਚ ਉਹਨਾਂ ਨੇ ਸਾਰੇ ਬੱਚਿਆਂ ਨੂੰ ਪਾਤਾ। ਬਾਹਰੋਂ ਉਹਨਾਂ ਨੇ ਕੁੰਡੀ ਲਾਤੀ, ਇੱਧਰ ਉਹਨਾਂ ਨੇ ਵਾਇਰਲੈਸ ਕਰਤਾ ਕਿ ਤੁਸੀਂ ਅਟਾਰੀ ਬਾਰਡਰ 'ਤੇ ਆ ਕੇ ਰਿਸੀਵ ਕਰ ਲਈਓ। ਤੋ ਜਦ ਨੂੰ ਉਹ ਲੇਡੀ ਰਿਸੀਵ ਕਰਨ ਪਹੁੰਚੀ ਤਾਂ ਉਹ ਕੀ ਦੇਖ ਰਹੀ ਹੈ ਕਿ ਖੂਨ ਜਿਹੜਾ ਉਹ 'ਚੋਂ ਸਪਿਲ ਕਰ ਰਿਹਾ, ਉਸ ਕੰਪਾਰਟਮੈਂਟ 'ਚੋਂ ਖੂਨ ਬਾਹਰ ਆ ਰਿਹਾ। ਇਟ ਵਾਜ਼ ਅੰਡਰਸਟੂਡ ਕਿ ਬੱਚੇ ਮਾਰਤੇ ਗਏ।
ਠੀਕ ਹੈ। ਜਦ ਉਹਨਾਂ ਨੇ ਖੋਲ੍ਹ ਕੇ ਵੇਖਿਆ ਕੰਪਾਰਟਮੈਂਟ ਨੂੰ ਤਾਂ ਹਰ ਬੱਚੇ ਦੇ ਢਿੱਡ 'ਚ ਨੇਜ਼ਾ ਮਾਰਿਆ ਹੋਇਆ ਸੀ, ਬੈਨਟ ਹਰ ਬੱਚੇ ਦੇ, ਠੀਕ ਹੈ, ਮਾਰੇ ਪਏ। ਅੱਛਾ, ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਉਹਦੇ ਵਿੱਚੋਂ ਇੱਕ ਬੱਚਾ, ਉਹਦੇ ਉੱਤੇ ਹੋਰ ਬੱਚੇ ਚੜ੍ਹ ਗਏ, ਕਿਵੇਂ ਵੀ ਉਹ ਇੱਕ ਬੱਚਾ ਜਿਉਂਦਾ ਉਹ 'ਚੋਂ ਨਿਕਲੇ ਆਇਆ। ਜਿਹੜਾ ਜਿਉਂਦਾ ਸੀਗਾ ਉਹਨੂੰ ਮੈਡਮ ਨੇ, ਹਾਲਾਂਕਿ ਉਹ ਵੀ ਖੂਨ ਨਾਲ ਲੱਥਪੱਥ ਸੀ, ਇਹਦੇ ਬਾਵਜੂਦ ਉਸ ਮੈਡਮ ਨੇ ਉਹਨੂੰ ਆਪਣੇ ਗਲੇ ਲਾਇਆ, ਗੋਦੀ ਚੱਕਿਆ, ਠੀਕ ਹੈ, ਪਿਆਰ ਕੀਤਾ। ਔਰ ਉਹਨੇ ਉਸ ਵੇਲੇ ਕਹਿ ਦਿੱਤਾ ਕਿ ਵੀ ਮੈਂ ਇਹਨੂੰ ਕਿਸੇ ਨੂੰ ਨਹੀਂ ਦਊਂਗੀ, ਇਹਨੂੰ ਮੈਂ ਆਪ ਅਡੋਪਟ ਕਰੂੰਗੀ, ਕਿਉਂਕਿ ਸ਼ੀ ਵਾਜ਼ ਏ ਮਿਸ ਜੀ, ਠੀਕ ਹੈ। ਉਹ ਮਿਸਟਰ ਜੌਨ ਨਿਊਟਨ ਮੇਰਾ ਸੀਨੀਅਰ ਸੀ, ਔਰ ਉਹ 6.5 ਫੁੱਟ ਲੰਬਾ, ਗੋਰਾ ਚਿੱਟਾ, ਐਂ ਲੱਗਦਾ ਸੀਗਾ ਕਿ ਕਿਸੇ ਅਫਗਾਨ ਦਾ ਬੱਚਾ ਹੈ, ਸਮਝੇ। ਬਹੁਤ ਵਧੀਆ ਹਾਈਟ, ਬਹੁਤ ਵਧੀਆ ਪਰਸਨੈਲਿਟੀ। ਤੋ ਉਹਨੇ ਮੈਡਮ ਨੇ ਪਾਲਿਆ, ਔਰ ਪਾਲਣ ਦੇ ਬਾਅਦ ਉਹ ਜਦੋਂ ਟ੍ਰੇਨਿੰਗ 'ਚ ਪਾਇਆ ਗਿਆ, ਠੀਕ ਹੈ, ਟ੍ਰੇਨਿੰਗ ਵੀ ਉਹਨੇ ਕਰ ਲਈ। ਫਿਰ ਮੈਰਿਜ ਦੀ ਆਈ ਏਜ, ਤਾਂ ਉਸ ਵੇਲੇ PGI ਦੇ ਵਿੱਚ BSc ਨਰਸਿੰਗ ਸਟਾਰਟ ਹੋਈ ਸੀ, ਪਹਿਲਾ ਬੈਚ। ਤੋ ਉਹਨੇ BSc ਨਰਸਿੰਗ ਕੁੜੀ ਨਾਲ ਉਹਦਾ ਅਫੇਅਰ ਹੋ ਗਿਆ, ਐਂਡ ਦੇ ਗੋਟ ਮੈਰਿਡ। ਆਫਟਰ ਮੈਰਿਜ ਉਹਦੇ ਮੰਮੀ ਜਿਹੜੀ ਗੋਡ ਮਦਰ ਸੀਗੀ, ਉਹਨੇ ਉੱਥੇ ਹੀ ਇੰਗਲੈਂਡ ਬੁਲਾ ਲਿਆ, ਔਰ ਹੀ ਰਿਟਾਇਰਡ ਐਜ਼ ਏ ਪ੍ਰਿੰਸੀਪਲ ਉੱਥੇ ਇੰਗਲੈਂਡ 'ਚ ਐਜ਼ ਪ੍ਰਿੰਸੀਪਲ। ਮੈਨੂੰ ਅਫਸੋਸ ਹੈ ਕਿ ਕਿਆ ਇੰਨੀਆਂ ਕੁਰਬਾਨੀਆਂ ਆਪਾਂ ਲੋਕ ਕਰਦੇ ਹਾਂ? ਬਿਲਕੁਲ ਨਹੀਂ, ਸਮਝੇ, ਕਿ ਕਿਸੇ ਨੂੰ ਅਸੀਂ, ਅੱਛਾ ਮੁਸੀਬਤ ਇਹ ਹੈ, ਇਹ ਵਿਡੰਬਨਾ ਕਹਿੰਦੇ ਨੇ। ਵਿਡੰਬਨਾ ਇਹ ਹੈ ਕਿ ਜੇ ਮੇਰੇ ਵਰਗਾ ਕੋਈ ਕਰਨਾ ਵੀ ਚਾਹੁੰਦਾ ਹੈ ਤਾਂ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ ਕਿ ਵੀ ਇਹ ਕਿਉਂ ਕਰਨਾ ਚਾਹੁੰਦਾ ਹੈ। ਜੇ ਮੈਂ ਕਹਿ ਦੇਵਾਂ ਨਾ ਕਿ 3 ਕੁੜੀਆਂ ਮੈਂ ਸਪੋਂਸਰ ਕਰਦਾ, ਮੈਂ ਉਹਨਾਂ ਦਾ ਖਰਚਾ ਵੀ ਚੱਕੂੰਗਾ, ਮੈਂ ਉਹਨਾਂ ਦਾ ਖਾਣਾ ਪਾਣੀ ਸਭ ਕੁਛ ਮੇਰੇ ਕੋਲ ਹੀ ਰਹਿਣਗੀਆਂ, ਮੈਨੂੰ ਰੋਟੀ ਪਾਣੀ ਦੇ ਦਿਆ ਕਰਨ, ਠੀਕ ਹੈ, ਔਰ ਮੈਂ ਉਹਨਾਂ ਦਾ ਪੜ੍ਹਾਈ ਦਾ ਸਾਰਾ ਖਰਚਾ ਚੱਕਣ ਨੂੰ ਤਿਆਰ ਹਾਂ। ਅਤੇ ਇਸ ਗੱਲ 'ਤੇ ਹਮੇਸ਼ਾ ਹੀ ਇਹ ਹੁੰਦਾ ਕਿ ਇਹ ਬੰਦਾ ਕਿਉਂ ਕਰਨਾ ਚਾਹੁੰਦਾ, ਵਾਟਸ ਦ ਮੋਟਿਵ, ਕੋਈ ਰੀਜ਼ਨ ਹੋਏਗਾ, ਕੋਈ ਹੋਊਗਾ ਜ਼ਰੂਰ। ਤੋ ਇਸ ਕਰਕੇ ਯਾਨੀ ਸਾਡੇ ਲੋਕੀ ਸਿੱਖੇ ਹੀ ਨਹੀਂ ਕਿ ਮਿਸ਼ਨਰੀ ਸਪਿਰਿਟ ਹੁੰਦੀ ਕੀ ਹੈ, ਠੀਕ ਹੈ। ਸਰ, ਡੂ ਯੂ ਬਿਲੀਵ ਇਨ ਗੋਡ? ਹਾਂਜੀ, ਆਫ ਕੋਰਸ। ਤੁਸੀਂ ਕਿਹਨਾਂ ਨੂੰ ਯਾਦ ਕਰਦੇ ਹੋ ਜਦੋਂ ਤੁਸੀਂ? ਮੈਂ ਆਈ ਐਮ ਫੁੱਲੀ ਕ੍ਰਿਸਚਨ ਨਾਓ। ਮੈਂ ਦੇਖ ਕੇ ਕਿ ਯਾਰ ਮੇਰੀ ਜਿਹੜੀ ਸੋਚ ਹੈ ਉਹ ਕ੍ਰਿਸਚਨਸ ਨਾਲ ਹੀ ਰਲਦੀ ਹੈ। ਵਾਈ? ਮੈਂ ਤੁਹਾਨੂੰ ਦੱਸਿਆ ਤਾਂ, ਹੁਣੇ ਹੀ ਤਾਂ ਤੁਹਾਨੂੰ ਦੱਸ ਕੇ ਚੁੱਕਿਆ। ਨਹੀਂ, ਕ੍ਰਿਸਚਨਸ ਤੁਸੀਂ ਪਹਿਲਾਂ ਹਿੰਦੂ ਸੀ? ਹਾਂਜੀ। ਅੱਛਾ, ਹੁਣ ਤੁਸੀਂ ਕ੍ਰਿਸਚਨ ਹੋ? ਹਾਂ, ਹੈਗਾ। ਤੁਸੀਂ ਇਹ ਕਿਉਂ ਨਹੀਂ ਸੋਚਿਆ ਕਿ ਜਿਹੜੇ ਧਰਮ 'ਚ ਤੁਹਾਨੂੰ ਪੈਦਾ ਕੀਤਾ ਗਿਆ ਰੱਬ ਨੇ ਉਹਦੇ 'ਚ ਹੀ ਰਹਿਣਾ ਚਾਹੀਦਾ? ਦੇਖੋ, ਅਸੀਂ ਜਿਹੜੇ ਘਰ ਦੇ ਵਿੱਚ ਅਸੀਂ ਜੰਮੇ ਹਾਂ, ਕਿਆ ਅਸੀਂ ਸਾਰੀ ਜ਼ਿੰਦਗੀ ਉਸੇ ਘਰ 'ਚ ਰਹਾਂਗੇ? ਨੋ। ਅਸੀਂ ਜਦੋਂ ਸਾਡੇ ਕੋਲ 4 ਪੈਸੇ ਆਉਂਦੇ ਆ, ਵੀ ਸ਼ਿਫਟ ਦਾ ਹਾਊਸ, ਠੀਕ ਹੈ, ਫਿਰ ਹੋਰ ਆ ਜਾਂਦੇ ਹਾਂ, ਅਸੀਂ ਉਹਦੇ ਅਕੋਰਡਿੰਗਲੀ ਦੇਖਦੇ ਹਾਂ, ਠੀਕ ਹੈ। ਵੀ ਈਵਨ ਚੇਂਜ ਦ ਸਿਟੀ, ਠੀਕ ਹੈ। ਬਟ ਆਈ ਥਿੰਕ ਜਿਹੜਾ ਧਰਮ ਹੈ ਉਹ ਮੈਟਰਲਿਸਟਿਕ ਅਸੀਂ ਘਰ ਨਾਲ ਕੰਪੇਅਰ ਨਹੀਂ ਕਰ ਸਕਦੇ। ਨਹੀਂ, ਇਹ ਦੇਖੋ, ਗੋਡ ਇਜ਼ ਵਨ, ਇਹ ਸਾਰੇ ਹੀ ਕਹਿੰਦੇ ਨੇ, ਠੀਕ ਹੈ, ਲੇਕਿਨ ਰਸਤੇ ਅਲੱਗ-ਅਲੱਗ ਨੇ, ਅਤੇ ਵਰਨਾ ਉਹ ਸੁਪਰ ਪਾਵਰ ਇੱਕੋ ਹੀ ਹੈ। ਅਲਟੀਮੇਟ ਸੁਪਰ ਪਾਵਰ ਇੱਕ ਹੀ ਹੈ। ਹੁਣ ਮੈਨੂੰ ਕ੍ਰਿਸਚਨ 'ਚ ਵੀ ਇੱਕ ਚੀਜ਼ ਸਮਝ ਨਹੀਂ ਆ, ਅਸੀਂ ਜਿਵੇਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਕਿ ਉਹ ਛੂ ਮੰਤੇ ਕਰਕੇ ਬਿਮਾਰੀ ਉਡਾ ਦਿੰਦੇ ਨੇ। ਹਾਂ। ਤੁਸੀਂ ਉਹ ਵਾਲੇ ਕ੍ਰਿਸਚਨ ਹੋ ਕਿ ਮਤਲਬ ਇਹਦੇ 'ਚ ਵੀ ਕੈਟੇਗਰੀਜ਼ ਨੇ? ਨਹੀਂ, ਇਹਦੇ 'ਚ ਮੈਂ ਰੈਸ਼ਨਲ ਹਾਂ। ਰੈਸ਼ਨਲ ਉਹ ਕਿਹੜੇ? ਰੈਸ਼ਨਲ ਇਨ ਦਾ ਸੈਂਸ ਕਿ ਮੈਂ ਲੌਜਿਕ ਨਾਲ ਵੇਖਦਾ, ਨਾ ਸਾਇੰਟੀਫਿਕਲੀ ਮੈਂ ਦੇਖਦਾ ਕਿ ਕਿਆ ਵਾਕਈ ਹੀ। ਅੱਛਾ, ਇੱਕ ਤੁਹਾਨੂੰ ਐਗਜ਼ਾਮਪਲ ਦੱਸੀਏ। ਪਾਸਟਰ ਅਜੀਤ ਮਸੀਹ ਇੱਕ ਬਹੁਤ ਹੀ ਨੇਕ ਇਨਸਾਨ ਸੀ, ਠੀਕ ਹੈ, ਔਰ ਉਹ ਸੱਜਣ, ਮੇਰੀ ਉਹਨਾਂ ਨਾਲ ਜਾਣ ਪਛਾਣ ਹੋਈ। ਉਹਨਾਂ ਨੇ, ਇਹ ਲੋਕ ਜਿਹੜੇ ਪੈਂਟੀਕੋਸਟਲ ਦੇ ਨੇ, ਇਹ ਕਦੀ ਮੈਰਿਜ ਨਹੀਂ ਕਰਾਉਂਦੇ। ਕਿਹੜੇ? ਪੈਂਟੀਕੋਸਟਲ। ਇਹ ਕੌਣ ਨੇ? ਇਹ ਜਿਹੜੇ
ਇਹ ਕਹਿੰਦੇ ਨੇ ਕਿ ਦਵਾਈ ਲੈਣੀ ਹੀ ਨਹੀਂ। ਓਕੇ, ਜਿਹੜੇ ਅਸੀਂ ਵੀਡੀਓਜ਼ ਦੇਖਦੇ ਹਾਂ ਸੋਸ਼ਲ ਮੀਡੀਆ ਤੇ। ਹਾਂ ਮੈਜੋਰਟੀ ਮਤਲਬ ਇਹ ਦਵਾਈ ਦੇ ਅਗੇਂਸਟ ਨੇ ਜੀ। ਤੋ ਇਹਨਾਂ ਨੂੰ ਮੇਰਾ ਪਿੰਡ ਹੈ ਗੁੱਜਰਵਾਲ, ਨਾਰੰਗਵਾਲ ਗੁੱਜਰਵਾਲ ਜੋਧਾਂ ਦੇ ਲਾਗੇ। ਤੋ ਉੱਥੇ ਮੈਂ ਉਹਨਾਂ ਨੂੰ ਬਕਾਇਦਾ ਸੱਦਿਆ, 3-4 ਹਜ਼ਾਰ ਰੁਪਏ ਵੀ ਖਰਚੇ ਮੀਟਿੰਗ 'ਤੇ। ਔਰ ਲੇਕਿਨ ਹੈਰਾਨੀ ਦੀ ਗੱਲ ਕਿ ਮੇਰਾ ਆਪਣਾ ਪਿੰਡ ਜੱਦੀ ਪਿੰਡ ਹੋਣ ਦੇ ਬਾਵਜੂਦ ਜਨਾਬ ਸਿਰਫ ਇੱਕ ਮੁਸਲਿਮ ਫੈਮਿਲੀ ਆਈ, ਬਾਕੀ ਕੋਈ ਸਰਦਾਰ ਫੈਮਿਲੀ ਆਈ ਹੀ ਨਹੀਂ। ਉਹ ਮੀਟਿੰਗ 'ਚ? ਹਾਂ, ਮੀਟਿੰਗ 'ਚ। ਕੀ ਸੀਗਾ ਕਿ ਮੀਟਿੰਗ ਦੇ ਵਿੱਚ? ਮੈਂ ਇਹੀ ਕਿਹਾ ਸੀ, ਮੈਂ ਕਿਹਾ ਬੇਟਾ ਦੇਖੋ ਕ੍ਰਿਸਚੈਨਿਟੀ ਨੂੰ ਵੀ ਸਮਝਣਾ ਚਾਹੀਦਾ। ਮੈਂ ਕਿਹਾ ਇਟਸ ਐਨ ਅਪਰਚੁਨਿਟੀ ਟੂ ਅੰਡਰਸਟੈਂਡ ਕ੍ਰਿਸਚੈਨਿਟੀ। ਮੈਂ ਕਿਹਾ ਹੋਰ ਅਸੀਂ ਕੋਈ ਪ੍ਰਚਾਰ ਨਹੀਂ ਕਰ ਰਹੇ, ਤੁਹਾਨੂੰ ਕ੍ਰਿਸਚਨ ਨਹੀਂ ਬਣਾਵਾਂਗੇ, ਕੁਛ ਨਹੀਂ, ਠੀਕ ਹੈ, ਸਿਰਫ ਤੁਹਾਨੂੰ ਕ੍ਰਿਸਚੈਨਿਟੀ ਬਾਰੇ ਦੱਸਾਂਗੇ। ਕ੍ਰਿਸਚਨ ਬਣਾਉਣਾ ਕੋਈ ਚਾਹੁੰਦੇ ਨੇ ਜ਼ਿਆਦਾ, ਹਰ ਬੰਦਾ ਵੋਲਿਊਮ ਪਿੱਛੇ ਕੋਈ ਪਿਆ ਹੋਇਆ। ਹਿੰਦੂ ਚਾਹੁੰਦੇ ਨੇ ਜ਼ਿਆਦਾ ਹਿੰਦੂ ਹੋਣ, ਸਿੱਖ ਚਾਹੁੰਦੇ ਨੇ ਜ਼ਿਆਦਾ ਸਿੱਖ ਹੋਣ, ਕ੍ਰਿਸਚਨ ਚਾਹੁੰਦੇ ਨੇ ਜ਼ਿਆਦਾ ਕ੍ਰਿਸਚਨ ਹੋਣ। ਇਹ ਕਿਉਂ ਨਹੀਂ ਕੋਈ ਮਤਲਬ ਕਹਿੰਦਾ ਕਿ ਸਾਰੇ ਇਨਸਾਨ ਬਣ ਜਾਣ, ਇੱਕ ਧਰਮ ਇਨਸਾਨੀਅਤ ਦਾ ਹੀ ਸ਼ੁਰੂ ਹੋ ਜਾਵੇ? ਦੇਖੋ ਇਹ ਤੁਸੀਂ ਮੇਰੇ ਦਿਲ ਦੀ ਗੱਲ ਕਹਿਤੀ, ਸਮਝੇ ਕਿ ਇਨਸਾਨੀਅਤ ਦਾ ਧਰਮ ਜਿਹੜਾ ਹੈ, ਜਿੱਦਣ ਮੈਂ CMC ਅਪਲਾਈ ਕੀਤਾ ਫॉर द पोस्ट ऑफ PRO, तो ਉੱਥੇ ਕਾਲਮ ਸੀਗਾ ਰਿਲੀਜਨ, ਪੁੱਛਿਆ ਗਿਆ ਮੇਰੇ ਤੋਂ, तो ਮੈਂ ਉੱਥੇ ਭਰ ਦਿੱਤਾ ਹਿਊਮੈਨਿਟੀ ਜੀ, ਜਾਣ ਬੁੱਝ ਕੇ ਹਿਊਮੈਨਿਟੀ ਭਰਿਆ ਜੀ। तो ਉਹਨਾਂ ਨੇ ਪੜ੍ਹ ਵੀ ਲਿਆ। ਔਰ ਮੈਨੂੰ ਇੰਟਰਵਿਊ ਦੇ ਦੌਰਾਨ ਪੁੱਛਿਆ ਗਿਆ ਕਿ ਯੂ ਹੈਵ ਨਾਟ ਮੈਂਸ਼ਨਡ योर रिलीजन। मैं कहता ऑफ कोर्स सर आई हैव। कहते यू हैव मैंशनड ह्यूमैनिटी। मैं कहता दैट्स ऑल। कहते व्हाट डू यू मीन बाय ह्यूमैनिटी? मैं कहता दिस इज़ द जिस्ट ऑफ ऑल रिलीजन्स, दिस इज़ द जिस्ट ऑफ ऑल रिलीजन्स। ਹੁਣ ਇਹਦੇ ਗਾਹਾਂ ਉਹਨਾਂ ਕੋਲ ਕੋਈ ਕੁਐਸਚਨ ਨਹੀਂ ਸੀ, ਬਿਲਕੁਲ ਬਣਦਾ ਹੀ ਨਹੀਂ, ਠੀਕ ਹੈ ਨਾ, ਉਹ ਚੁੱਪ ਹੋ ਗਏ। तो मैं इस तरीके नाल टैक्टफुली कई स्टैप्स पास किए, ठीक है, ਜਿਹੜੇ ਮੈਨੂੰ ਪਤਾ ਸੀਗਾ ਕਿ ਜੇ ਮੈਂ ਹਿੰਦੂ ਲਿਖੂੰਗਾ ਤੇ ਦੇ ਵਿਲ ਫੀਲ ਅਫੈਂਡਡ, ਠੀਕ ਹੈ, ਇਸ ਕਰਕੇ ਵਾਈ ਰਾਈਟ। ਬਿਲਕੁਲ। ਜਦ ਮੈਂ ਹੈਗਾ ਹੀ, ਅੱਛਾ ਤੁਸੀਂ ਹੈਰਾਨ ਹੋਵੋਗੇ ਕਿ ਇਟ ਮੇਕਸ ਮੀ ਨੋ ਡਿਫਰੈਂਸ ਸੋ ਫਾਰ ਐਜ਼ ਰਿਲੀਜਨ ਇਜ਼ ਕੰਸਰਨ। ਤੁਹਾਡਾ ਰਿਲੀਜਨ ਤੁਸੀਂ ਕਿਸੇ ਚੀਜ਼ ਨੂੰ ਮੰਨਦੇ ਹੋ, ਮੈਨੂੰ ਉੱਤੇ ਕੋਈ ਇਤਰਾਜ਼ ਨਹੀਂ। ਸਾਡੇ ਭਾਈ ਸਾਹਿਬ ਕਿਸੇ ਵੀ ਰਿਲੀਜਨ ਨੂੰ ਮੰਨਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ, ਕਿਉਂਕਿ ਸਾਡਾ ਮੈਡੀਕਲ ਪ੍ਰੋਫੈਸ਼ਨ ਹੈ ਔਰ ਮੈਡੀਕਲ ਪ੍ਰੋਫੈਸ਼ਨ ਕਦੀ ਕਿਸੇ ਦਾ ਰਿਲੀਜਨ ਨਹੀਂ ਪੁੱਛਦਾ। ਸਾਡੇ ਲਈ ਤਾਂ ਪੇਸ਼ੈਂਟ ਹੈ ਔਰ ਉਹਦੀ ਜਾਨ ਵਿੱਚ ਖੂਨ ਹੈ, ਲਾਲ ਖੂਨ ਸਾਰਿਆਂ ਦਾ, ਆਰਗਨ ਸੇਮ ਨੇ, ਦੱਸਿਆ ਨਾ। ਇਸ ਕਰਕੇ ਤੋ ਇਸ ਕਰਕੇ ਮੈਂ ਕਦੀ ਵੀ ਇਸ ਪਾਸੇ 'ਚ ਗਿਆ ਹੀ ਨਹੀਂ। ਮੈਨੂੰ ਲੱਗਦਾ ਕਿ ਇਸ ਪੋਡਕਾਸਟ ਦੇ ਵਿੱਚ, ਇਸ ਇੰਟਰਵਿਊ ਦੇ ਵਿੱਚ ਤਾਂ ਮੈਂ ਸਿਰਫ ਸਿਲੈਕਟ ਕਰ ਪਾਇਆ ਕਿ ਕਿਹੜੇ ਟੌਪਿਕਸ 'ਤੇ ਮੈਂ ਤੁਹਾਡੇ ਨਾਲ ਡਿਸਕਸ਼ਨ ਕਰ ਸਕਦਾ। ਅੱਛਾ, ਐਂਡ ਆਈ ਵਿਲ ਡੈਫੀਨਿਟਲੀ ਡੂ ਇਟ ਇਨ ਕਮਿੰਗ ਡੇਜ਼। ਬਸ ਇੰਨਾ ਕੁ ਧਿਆਨ ਰੱਖਿਓ ਕਿ ਗੋਲੀਆਂ ਤੋਂ ਮੇਰੀ ਪ੍ਰੋਟੈਕਸ਼ਨ ਕਰ ਦਿਓ, ਕਿਉਂਕਿ ਅਜੇ ਮੈਂ ਬਹੁਤ ਨੇਕ ਕੰਮ ਕਰਨੇ ਨੇ। ਦੇਖੋ ਸਰ, ਗੱਲ ਕੀ ਹੈ ਨਾ ਕਿ ਹਰ ਕਿਸੇ ਦਾ ਆਪਣਾ ਓਪੀਨੀਅਨ ਹੈ। ਨਹੀਂ, ਨੇਕ ਕੰਮ ਕਰਨੇ ਨੇ, ਬਿਲਕੁਲ। ਐਕਚੁਅਲੀ ਪੋਡਕਾਸਟ ਦਾ ਵਿੱਚ ਕੀ ਹੈ ਨਾ, ਇਹ ਹਰ ਕਿਸੇ ਬੰਦੇ ਦਾ ਓਪੀਨੀਅਨ ਹੈ, ਅਸੀਂ ਕਿਸੇ ਤੇ ਥੋਪ ਨਹੀਂ ਰਹੇ ਨਾ। ਕਿ ਜਿੱਦਾਂ ਸਪੋਜ਼ ਮੈਂ ਇਨਸਾਨ ਆ ਦੁਨੀਆ ਤੇ, ਆਈ ਐਮ 28 ਇਅਰਸ ਓਲਡ, ਮੇਰੇ ਕੋਲ ਅਲੱਗ ਤਜਰਬਾ ਹੈ, ਯੂ ਆਰ 77 ਇਅਰਸ ਓਲਡ, ਤੁਹਾਡੇ ਕੋਲ ਅਲੱਗ ਤਜਰਬਾ ਹੈ, ਤੁਹਾਡਾ ਦੇਖਣ ਦਾ ਪੁਆਇੰਟ ਆਫ ਵਿਊ ਅਲੱਗ ਹੈ, ਮੇਰਾ ਅਲੱਗ ਹੈ। ਪੋਡਕਾਸਟ ਇਜ਼ ਜਸਟ ਡਿਸਕਸ਼ਨ, ਪੁਆਇੰਟ ਆਫ ਵਿਊਜ਼। ਅਸੀਂ ਥੋਪ ਨਹੀਂ ਰਹੇ ਕਿ ਇਹ ਸਹੀ ਹੈ, ਇਦਾਂ ਕਰੋ। ਇਸ ਕੁਰਸੀ ਤੇ ਆ ਕੇ ਕੋਈ ਵੀ ਆਪਣਾ ਓਪੀਨੀਅਨ ਰੱਖ ਸਕਦਾ। ਮੈਂ ਕਹਿ ਰਿਹਾ, ਅਸੀਂ ਕਦੀ ਵੀ ਕਿਸੇ ਤੇ ਇੰਪੋਜ਼ ਕਰਕੇ ਰਾਜੀ ਨਹੀਂ, ਔਰ ਮੈਂ ਖੁਦ ਵਿਕਟਿਮ ਹੋਇਆ ਇੰਪੋਜੀਸ਼ਨ ਦਾ ਮੈਂ ਖੁਦ ਵਿਕਟਿਮ ਹਾਂ, ਠੀਕ ਹੈ। ਬਹੁਤ ਡੀਪ ਪੋਡਕਾਸਟ ਤੁਹਾਡੇ ਨਾਲ ਹੁੰਦੇ ਰਹਿਣਗੇ, ਮੈਨੂੰ ਲੱਗਦਾ ਕਿ ਸ਼ੁਰੂਆਤ ਹੈ ਜ਼ਰੂਰ ਸਰ, ਕੰਟੀਨਿਊਸਲੀ ਤੁਹਾਡੇ ਨਾਲ ਪੋਡਕਾਸਟ ਸ਼ੋਰ ਸਰ, ਸ਼ੋਰ। ਬੜਾ ਸ਼ੁਕਰੀਆ ਡਾਕਟਰ ਇਟ ਵਿਲ ਬੀ ਮਾਈ ਪਲੇਅਰ। ਥੈਂਕ ਯੂ ਸੋ ਮਚ। ਬਹੁਤ ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ ਸੋ ਮਚ। ਤੁਹਾਡਾ ਧੰਨਵਾਦ। ਥੈਂਕ ਯੂ ਸਰ। ਥੈਂਕ ਯੂ। ਪਠਾਨਕੋਟ ਧੰਨਵਾਦ। ਥੈਂਕ ਯੂ। ਮੈਂ ਆਡੀਅנס ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਸਿਰਫ ਪੁਆਇੰਟ ਆਫ ਵਿਊਜ਼ ਨੇ, ਸਰ ਦੇ ਆਪਣਾ ਤਜਰਬਾ ਜ਼ਿੰਦਗੀ ਦਾ, ਮੇਰਾ ਆਪਣਾ, ਤੁਹਾਡਾ ਆਪਣਾ। ਪੋਡਕਾਸਟਿੰਗ ਇਜ਼ ਜਸਟ ਅ ਡਿਸਕਸ਼ਨ, ਕਿ ਡਿਸਕਸ਼ਨ ਤਾਂ ਹੋਵੇ ਕਿਸੇ ਟੌਪਿਕ 'ਤੇ। ਮੈਨੂੰ ਬੜਾ ਵਧੀਆ ਲੱਗਿਆ ਸਰ ਨਾਲ ਗੱਲਬਾਤ ਕਰਕੇ। ਮੈਂ ਜਿਵੇਂ ਸਟਾਰਟਿੰਗ 'ਚ ਹੀ ਕਿਹਾ ਸੀ ਕਿ ਸਿੱਖਣ ਵਾਲੀ ਨੀਤੀ ਹੋਣੀ ਚਾਹੀਦੀ ਹੈ। ਫਿਰ ਇਹ ਨਹੀਂ ਦੇਖੀਦਾ ਹੁੰਦਾ ਕਿ ਤੁਸੀਂ ਸਿਰਫ ਬਿਜ਼ਨਸਮੈਨ ਕੋਲ ਹੀ ਸਿੱਖਣਾ, ਵੱਡੇ ਸੈਲੀਬ੍ਰਿਟੀ ਕੋਲ ਹੀ ਸਿੱਖਣਾ। ਸਿੱਖਣ ਵਾਲਾ ਤਾਂ ਇੱਕ ਕੀੜੀ ਕੋ ਵੀ ਸਿੱਖ ਸਕਦਾ, ਕਿ ਉਹ ਵੀ ਨਹੀਂ ਹਟਦੀ, ਬਾਰ-ਬਾਰ ਕੋਸ਼ਿਸ਼ ਕਰਨੋਂ ਆਪਣਾ ਲੈ ਕੇ ਜਾਂਦੀ ਹੈ ਦਾਣਾ, ਗਿਰਦੀ ਹੈ ਫਿਰ ਉੱਠਦੀ ਹੈ, ਫਿਰ ਗਿਰਦੀ ਹੈ ਫਿਰ ਉੱਠਦੀ ਹੈ। ਹਾਥੀ ਕੋ ਸਿੱਖ ਸਕਦੇ ਹੋ ਕਿ ਉਹਨੂੰ ਕਾਬੂ ਕਰਨ ਲਈ ਵੀ ਇੱਕ ਮੁਹਾਵਤ ਬਹੁਤ ਹੁੰਦਾ, ਬੜਾ ਕੁਝ ਸਿੱਖ ਸਕਦੇ ਹੋ। ਅਤੇ ਬਹੁਤ ਬਹੁਤ ਧੰਨਵਾਦ ਸਰ ਸਾਡੇ ਸ਼ੋਅ 'ਤੇ ਆਉਣ। ਥੈਂਕ ਯੂ ਸੋ ਮਚ। ਸੋ ਨਾਈਸ। ਥੈਂਕ ਯੂ।